ਪੰਜਾਬੀ ਰੇਡੀਓ ਯੂ ਐਸ ਏ ਸੁਣ ਰਹੇ ਸਾਰੇ ਹੀ ਮਾਣਯੋਗ ਅਤੇ ਸਤਿਕਾਰਤ ਸਰੋਤਿਆਂ ਨੂੰ ਬਹੁਤ ਪਿਆਰ ਸਤਿਕਾਰ ਸਹਿਤ ਦੋਨਾਂ ਜੋੜ ਕੇ ਨਿੱਘੀ ਜਿਹੀ ਸਤਿ ਸ਼੍ਰੀ ਅਕਾਲ ਸਭ ਨੂੰ ਜੀਆਂ ਨੂੰ ਆਖਦੇ ਹਾਂ ਸੋ ਤੋਂ ਪ੍ਰੋਗਰਾਮ ਅਪਡੇਟ ਅਮਰੀਕਾ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਮੇਰੇ ਨਾਲ ਪ੍ਰੋਗਰਾਮ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਯੂ ਐਸ ਏ ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ AM ਸਟੇਸ਼ਨ, FM ਸਟੇਸ਼ਨ, ਆਈਫੋਨ, ਐਂਡਰਾਇਡ ਦੀ ਐਪ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ ਦੇ ਉੱਤੇ ਅਤੇ ਘਰਾਂ ਦੇ ਵਿੱਚ ਰੇਡੀਓ ਸੈੱਟਸ 'ਤੇ ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਅਤੇ ਬਹੁਤ ਹੀ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਰੋਤਿਓ। ਅੱਜ ਸਪਤੰਬਰ ਦੀ 27 ਤਰੀਕ ਆ ਅਤੇ ਦਿਨ ਵੀਰਵਾਰ ਆ ਜੀ। ਤੁਹਾਡੇ ਲਈ ਪੇਸ਼ ਕਰਾਂਗੇ ਅਮਰੀਕਾ ਭਰ ਦੀਆਂ, ਵਿਸ਼ਵ ਦੀਆਂ ਅਹਿਮ ਖਬਰਾਂ, ਪਰ ਉਸ ਤੋਂ ਪਹਿਲਾਂ ਸਾਡੇ ਅੱਜ ਦੇ ਪ੍ਰੋਗਰਾਮ ਦੇ ਸਹਿਯੋਗੀ ਸਪੋਂਸਰਸ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ 'ਚ ਸਹਿਯੋਗ ਦਿੱਤਾ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਕੋਲ ਤੁਸੀਂ ਹਰ ਤਰੀਕੇ ਦੇ ਇੰਸ਼ੋਰੈਂਸ ਕਰਵਾ ਸਕਦੇ ਹੋ, ਪੂਰੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ 408-272-2500। ਇਸ ਦੇ ਨਾਲ ਨਾਲ ਸੰਤੋਖ ਸਿੰਘ, ਪਰਮਜੀਤ ਕੌਰ ਬਾਸੀ ਫਰੀਮੌਂਟ, ਨਰਜੀਤ ਸਿੰਘ, ਕੁਲਵੰਤ ਕੌਰ ਪੱਡਾ ਰੋਜ਼ਵਿਲ, ਮਨਜੀਤ ਸਿੰਘ, ਨਰਿੰਦਰ ਕੌਰ ਖੁਲਾਰ ਕਲੋਵਿਸ, ਬਿੰਦਰ ਧਾਲੀਵਾਲ ਬੇਕਸਵਿਲ, ਜਰਨੈਲ ਸਿੰਘ ਜੌਹਲ ਲਿਨਵੁੱਡ, ਕਰਨੈਲ ਸਿੰਘ ਰੰਧਾਵਾ ਸੈਕਰਾਮੈਂਟੋ, ਬੀਸਲਾ ਪਰਿਵਾਰ ਫਰੈਜ਼ਨੋ ਅਤੇ ਸਨਰਾਈਜ਼ ਬੈਂਕਟ ਹਾਲ ਵਾਲੇ, ਜਿਨ੍ਹਾਂ ਦੇ 3 ਹਾਲ ਨੇ, 200 ਤੋਂ ਲੈ ਕੇ 1200 ਜਾਣਿਆਂ ਦੀ ਕਪੈਸਿਟੀ ਦੇ ਪਾਰਟੀ ਤੁਸੀਂ ਉੱਥੇ ਕਾਲ ਕਰ ਸਕਦੇ ਹੋ। ਸਲਾਨੋ ਕਾਊਂਟੀ ਦਾ ਪਹਿਲਾ 5-star ਬੈਂਕਟ ਹਾਲ ਆ, ਖੁੱਲ੍ਹੀ ਡੁੱਲੀ ਪਾਰਕਿੰਗ ਹੈ ਅਤੇ ਰੋਟੀ ਕਲੇ ਅਵਨ ਗ੍ਰਿਲ ਐਂਡ ਬਾਰ ਵਾਲਿਆਂ ਦੀ ਨਾਲ ਹੀ ਉੱਥੇ ਹੁੰਦੀ ਹੈ। ਤੁਸੀਂ ਵੀ ਆਪਣੇ ਖੁਸ਼ੀ ਦੇ ਮੌਕੇ ਦੇ ਲਈ ਪਾਰਟੀ ਦੀ ਜਗ੍ਹਾ ਲੱਭ ਰਹੇ ਹੋ ਤਾਂ ਸਨਰਾਈਜ਼ ਬੈਂਕਟ ਹਾਲ ਵੈਕਾਵਿਲ ਵਾਲਿਆਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਕਮਲ ਹੁਣਾਂ ਨੂੰ ਕਾਲ ਕਰੋ 707-474-7003-707-474-7003 ਦੇ ਉੱਤੇ। ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇਕਰ ਤੁਸੀਂ ਜਾਂ ਕੋਈ ਹੋਰ ਕਾਰੋਬਾਰ ਇਸ ਪ੍ਰੋਗਰਾਮ ਨੂੰ ਸਪੋਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰੋ ਨੰਬਰ 408-722-7698 ਦੇ ਉੱਤੇ ਜੀ। ਅਤੇ ਅੱਜ ਦੀਆਂ ਖਬਰਾਂ ਵੱਲ ਚੱਲੀਏ ਜੀ। ਸਭ ਤੋਂ ਪਹਿਲੀ ਖਬਰ ਜਿਹੜੀ ਆ, ਯੂ ਐਸ ਦੇ ਜਿਹੜੇ ਸੁਪਰੀਮ ਕੋਰਟ ਦੇ ਨੋਮੀਨੇ ਆ ਜੱਜ ਬ੍ਰੈਟ ਕੈਵਨਾ, ਉਹਨਾਂ ਦੀ ਜਿਹੜੀ ਆ ਹੀਅਰਿੰਗ ਅੱਜ ਕੱਲ੍ਹ ਚੱਲ ਰਹੀ ਆ, ਜਿਹੜੇ ਉਹਨਾਂ ਦੇ ਉੱਤੇ ਇੱਕ ਬੀਬੀ ਜਿਹੜੀ ਆ ਪ੍ਰੋਫੈਸਰ ਫੋਰਡ, ਜਿਸ ਨੇ ਕਿਹਾ ਵੀ ਉਹਨਾਂ ਨੂੰ ਜਿਹੜਾ ਸੈਕਸ਼ੂਅਲੀ ਅਸੋਲਟ ਕੀਤਾ ਗਿਆ ਸੀ ਜਦੋਂ ਉਹ ਸਕੂਲ ਦੇ ਵਿੱਚ ਸੀਗੇ। ਸੋ ਅੱਜ ਸਵੇਰੇ ਜਿਹੜੀ ਆ ਉਹਨਾਂ ਦੀ ਜਿਹੜੀ ਹੀਅਰਿੰਗ ਆ ਸ਼ੁਰੂ ਹੋਈ ਜੁਡੀਸ਼ੀਅਰ ਕਮੇਟੀ ਦੇ ਸਾਹਮਣੇ, ਅਤੇ ਉਸ ਹੀਅਰਿੰਗ ਦੇ ਵਿੱਚ ਜੱਜ ਕੈਵਨਾ ਨੇ ਵੀ ਆਪਣੇ ਜਿਹੜੇ ਵਿਚਾਰ ਰੱਖੇ, ਅਤੇ ਜਿਹੜੀ ਹੁਣ ਇਸ ਟਾਈਮ ਦੇ ਉੱਤੇ ਰਾਈਟ ਨਾਓ ਜਿਹੜੀ ਆ ਪ੍ਰੋਫੈਸਰ ਫੋਰਡ ਆ ਉਹਨਾਂ ਦੀ ਜਿਹੜੀ ਕੁਐਸਚਨ ਆਨਸਰ ਸੈਸ਼ਨ ਆ ਜੁਡੀਸ਼ੀਅਰ ਕਮੇਟੀ ਦੇ ਸਾਹਮਣੇ ਉਹ ਚੱਲ ਰਿਹਾ ਹੈਗਾ ਆ। ਪਰ ਇਹ ਸਾਰੇ ਕੁਛ ਹੀਅਰਿੰਗ ਤੋਂ ਪਹਿਲਾਂ ਕਹਿੰਦੇ ਵੀ ਜਿਹੜੇ ਰਿਪਬਲਿਕਨ ਸੀਗੇ ਉਹਨਾਂ ਨੇ ਇੱਕ 2 ਬੰਦਿਆਂ ਦੀ ਜਿਹੜੀ ਲਿਸਟ ਇਸ਼ੂ ਕੀਤੀ, ਕਹਿੰਦੇ ਵੀ ਇਹ ਇਨਵੋਲਵ ਸੀ, ਹੋ ਸਕਦਾ ਵੀ ਜਿਹੜੀ ਜੱਜ ਫੋਰਡ ਆ ਉਹ ਵੀ ਸੱਚੀ ਆ ਅਤੇ ਜੱਜ ਕੈਵਨਾ ਵੀ ਸੱਚਾ ਆ, ਵੀ ਇਹ ਮਿਸਟੇਕਨ ਆਈਡੈਂਟੀ ਦਾ ਇਸ਼ੂ ਆ ਵੀ ਉਸ ਟਾਈਮ ਦੇ ਉੱਤੇ ਉਹ ਜੱਜ ਨਹੀਂ ਸੀ ਉੱਥੇ। ਸੋ ਉਹਦਾ ਜਿਹੜਾ ਆ ਫਿਰ ਕਾਫੀ ਰੌਲਾ ਰੱਪਾ ਪਿਆ ਵੀ ਇਹ ਬਿਲਕੁਲ ਐਨ ਜਦੋਂ ਹੀਅਰਿੰਗ ਸ਼ੁਰੂ ਹੋਣੀ ਸੀ ਉਹ ਤੋਂ ਪਹਿਲਾਂ ਕਿਉਂ ਇਹ ਦੱਸਿਆ ਗਿਆ। ਜਿਸ ਤਰ੍ਹਾਂ ਡਾਇਨ ਫਾਈਨਸਟਾਈਨ ਦੇ ਉੱਤੇ ਬਹੁਤ ਇਲਜ਼ਾਮ ਲੱਗਦੇ ਆ ਵੀ ਉਹਨਾਂ ਨੂੰ ਜੁਲਾਈ ਮਹੀਨੇ ਦੇ ਵਿੱਚ ਇਹ ਲੈਟਰ ਮਿਲ ਗਿਆ ਸੀ ਅਤੇ ਇੰਨਾ ਸਾਰਾ ਟਾਈਮ ਸੀ ਵੀ ਉਹ ਐਂਡ ਤੱਕ ਜਾ ਕੇ ਕਿਉਂ ਉਹਨਾਂ ਨੇ ਵੇਟ ਕੀਤੀ ਜੀ। ਬਿਲਕੁਲ, ਅੱਜ ਜਿਹੜੀ ਹਾਲ ਦੀ ਘੜੀ ਹੈ ਜੇ ਬ੍ਰੈਟ ਕੈਵਨਾ ਉਹਨਾਂ ਨੇ ਬੋਲਣਾ ਆ, ਉਹ ਅਜੇ ਉਹਨਾਂ ਨੇ ਆਪਣੀ ਟੈਸਟੀਮੋਨੀ ਦਿੱਤੀ ਨਹੀਂ। ਅਜੇ ਸ਼ੁਰੂਆਤ ਜਿਹੜੀ ਜਿਹੜੀ ਡਾਕਟਰ ਫੋਰਡ ਉਹ ਕੀਤੀ ਆ, ਡਾਕਟਰ ਫੋਰਡ ਕਾਫੀ ਭਾਵੁਕ ਜਿਹੜੀ ਆ ਆਪਣੀ ਇਸ ਟੈਸਟੀਮੋਨੀ ਦਿੰਦੇ ਹੋਏ ਜਿਹੜੀ ਨਜ਼ਰ ਆਏ, ਆਪਣੀ ਗਵਾਹੀ ਦਿੰਦੇ ਹੋਏ ਨਜ਼ਰ ਆਏ। ਜਿਹੜੇ ਸੈਨੇਟਰ ਲੇਹੀ ਨੇ ਉਹਨਾਂ ਨੂੰ ਜਦ ਪੁੱਛਿਆ ਵੀ ਤੁਹਾਨੂੰ ਕਿਹੜੀ ਚੀਜ਼ ਜਿਹੜੀ ਯਾਦ ਹੈਗੀ ਆ ਸਭ ਤੋਂ ਜ਼ਿਆਦਾ, ਵੀ ਜਿਹੜੀ ਤੁਸੀਂ ਬਿਲਕੁਲ ਵੀ ਇਸ ਇੰਸੀਡੈਂਟ ਦੇ ਵਿੱਚ ਭੁੱਲੇ ਨਹੀਂ, ਕਹਿੰਦੇ ਵੀ ਇਸ ਇੰਸੀਡੈਂਟ ਦੇ ਵਿੱਚ ਜਿਹੜਾ ਬ੍ਰੈਟ ਕੈਵਨਾ ਅਤੇ ਮਾਈਕ ਜੱਜ ਜਿਹੜਾ ਹੈਗਾ ਆ ਇਹ ਦੋਨੋਂ ਆਪਸ ਦੇ ਵਿੱਚ ਹੱਸ ਰਹੇ ਸੀਗੇ, ਇੱਕ ਜਣਾ ਮੇਰੇ ਉੱਤੇ ਸੀਗਾ ਅਤੇ ਇਹ ਚੀਜ਼ ਮੈਨੂੰ ਕਦੇ ਵੀ ਜਿਹੜੀ ਆ ਉਹ ਭੁੱਲ ਨਹੀਂ ਸਕਦੀ। ਅਤੇ ਉਸ ਟਾਈਮ ਦੇ ਉੱਤੇ ਕਾਫੀ ਭਾਵੁਕ ਵੀ ਹੋਏ, ਆਪਣੀ ਜਿਹੜੀ ਪੂਰੀ ਟੈਸਟੀਮੋਨੀ ਦਿੰਦੇ ਹੋਏ ਕਾਫੀ ਭਾਵੁਕ ਜਿਹੜੇ ਆ ਉਹ ਨਜ਼ਰ ਆਏ। ਸੋ ਇਹ ਹੁਣ ਦੇਖਣ ਵਾਲੀ ਗੱਲ ਹੋਊਗੀ। ਹੁਣ ਜਦੋਂ ਆਪਾਂ ਇਸ ਟਾਈਮ ਪ੍ਰੋਗਰਾਮ ਜਿਹੜਾ ਕਰ ਰਹੇ ਹਾਂ ਤਾਂ ਥੋੜ੍ਹੀ ਬ੍ਰੇਕ ਚੱਲ ਰਹੀ ਸੀ, ਆਈ ਥਿੰਕ ਬ੍ਰੇਕ ਤੋਂ ਬਾਅਦ 'ਚ ਦੁਬਾਰਾ ਸੈਸ਼ਨ ਜਿਹੜਾ ਆ ਉਹ ਸ਼ੁਰੂ ਹੋ ਚੁੱਕਾ ਹੋਵੇਗਾ। ਸੋ ਅੱਗੇ ਜਿਹੜੀਆਂ ਗੱਲਾਂ ਹੁਣ ਜਿਹੜੀਆਂ ਹੋਈਆਂ ਹੋਣਗੀਆਂ ਉਹ ਫਿਰ ਤੁਹਾਨੂੰ ਆਪਾਂ ਬਾਅਦ ਦੇ ਵਿੱਚ ਜਿਹੜੀ ਉਹ ਦੱਸ ਸਕਾਂਗੇ, ਪਰ ਕਾਫੀ ਭਾਵੁਕ ਉਹਨਾਂ ਦੀ ਟੈਸਟੀਮੋਨੀ ਸੀਗੀ। ਅਤੇ ਇੱਕ ਚੀਜ਼ ਜਿੱਦਾਂ ਕੱਲ੍ਹ ਵੀ ਦੱਸ ਰਹੇ ਸੀਗੇ ਵੀ ਜਿਹੜੇ ਰਿਪਬਲਿਕਨ ਸੈਨੇਟਰਸ ਆ ਉਹ ਡਾਇਰੈਕਟਲੀ ਜਿਹੜੇ ਕੁਐਸਚਨ ਆ ਉਹ ਨਹੀਂ ਕਰ ਰਹੇ। ਜਿਹੜੇ ਰਿਪਬਲਿਕਨ ਸੈਨੇਟਰਸ ਆ ਉਹਨਾਂ ਨੇ ਐਰੀਜ਼ੋਨਾ ਦੀ ਇੱਕ ਜਿਹੜੀ ਸੈਕਸ ਕ੍ਰਾਈਮਸ ਦੀ ਪ੍ਰੋਸੀਕਿਊਟਰ ਰੇਚਲ ਕਰਕੇ ਆ ਜੱਜ ਵਕੀਲ,
ਉਹਨਾਂ ਨੂੰ ਜਿਹੜਾ ਇੱਕ ਹਿਸਾਬ ਦੇ ਨਾਲ ਹਾਇਰ ਕੀਤਾ ਹੈ, ਉਹਨਾਂ ਨੂੰ ਲਿਆਂਦਾ ਆ, ਅਤੇ ਉਹ ਲਾਈਨ ਆਫ ਕੁਸ਼ਚਨਿੰਗ ਜਿਹੜੇ ਆ ਉਹ ਉਸ ਪ੍ਰੋਸੀਕਿਊਟਰ ਦੇ ਜ਼ਰੀਏ ਜਿਹੜੇ ਆ ਉਹ ਕਰ ਰਹੇ ਨੇ। ਸੋ ਇਹ ਹੁਣ ਦੇਖਦੇ ਹਾਂ ਵੀ ਇਸ ਪੂਰੀ ਟੈਸਟੀਮੋਨੀ ਦੇ ਵਿੱਚ ਹੋਰ ਕੀ ਕੁਛ ਜਿਹੜਾ ਉਹ ਸਾਹਮਣੇ ਆਊਗਾ। ਉੱਧਰ ਰੈਂਕਿੰਗ ਮੈਂਬਰ ਡਾਇਨ ਫਾਈਨਸਟਾਈਨ ਆ, ਉਹਨਾਂ ਨੇ ਇਹੀ ਜਿਹੜਾ ਆ ਉਹ ਵਾਰ ਵਾਰ ਕਿਹਾ ਵੀ ਐਫ ਬੀ ਆਈ ਨੂੰ ਇਨਵੈਸਟੀਗੇਸ਼ਨ ਜਿਹੜੀ ਆ ਉਹ ਇਸ ਦੀ ਕਰਨੀ ਚਾਹੀਦੀ ਆ, ਚਾਹੇ ਜਿੱਦਾਂ ਦਾ ਵੀ ਕੋਈ ਇਲਜ਼ਾਮ ਆ। ਕਿਉਂਕਿ ਕੱਲ੍ਹ ਇੱਕ ਹੋਰ ਔਰਤ ਨੇ ਕੁਛ ਜਿਹੜੇ ਇਲਜ਼ਾਮਾਂ ਦੇ ਉੱਤੇ ਜਿਹੜੀ ਆ ਉਹ ਆਖੀ ਆ। ਸੋ ਤਿੰਨ ਔਰਤਾਂ ਕਹਿੰਦੇ ਇਸ ਟਾਈਮ ਹੋ ਚੁੱਕੀਆਂ ਆ ਬ੍ਰੈਟ ਕੈਵਨਾ ਦੀ ਇਸ ਜਿਹੜੀ ਟੈਸਟੀਮੋਨੀ ਹੋਣ ਤੋਂ ਪਹਿਲਾਂ ਪਹਿਲਾਂ। ਸੋ ਕਾਫੀ ਇੱਕ ਹਰਜੋਤ ਸਿੰਘ ਜੀ ਮੋਮੈਂਟਸ ਕਹਿੰਦੇ ਆ ਇਹ ਤਰੀਕ ਜਿਹੜੀ ਕਹਿ ਲਓ ਵੀ ਅੱਜ ਦਾ ਦਿਨ ਹੈਗਾ ਆ, ਖਾਸ ਕਰਕੇ ਕਿਉਂਕਿ ਇਹ ਉਸ ਪੁਜੀਸ਼ਨ ਦੇ ਲਈ ਇਸ ਟਾਈਮ ਦਾ ਪੇਚ ਅਤੇ ਇਹ ਸਾਰਾ ਕੁਛ ਜਿਹੜਾ ਹੋ ਰਿਹਾ ਆ ਜਿਹੜੀ ਇੱਕ ਲਾਈਫ ਟਾਈਮ ਅਪੁਆਇੰਟਮੈਂਟ ਹੁੰਦੀ ਆ, ਅਤੇ ਜੇ ਇਹ ਦੋਸ਼ ਸਾਬਤ ਨਹੀਂ ਹੁੰਦੇ ਤਾਂ ਰਿਪਬਲਿਕਨ ਪਾਰਟੀ ਜਿਹੜੀ ਆ ਉਹ ਡੈਫੀਨੇਟਲੀ ਇਸ ਦੇ ਵਿੱਚ ਵਿਨ ਜਿਹੜੀ ਕਰੂਗੀ, ਅਤੇ ਜੇ ਉਹ ਇਸ ਕਮੇਟੀ ਦੇ ਵਿੱਚੋਂ ਵੀ ਪਾਸ ਹੋ ਕੇ ਅੱਗੇ ਜਾਂਦੇ ਨੇ ਅਤੇ ਸੈਨੇਟ ਦੇ ਵਿੱਚੋਂ ਵੀ ਅਪਰੂਵਲ ਹੁੰਦਾ ਆ। ਪਰ ਸਵਾਲ ਇਸ ਟਾਈਮ ਜਿਹੜੀ ਓਪੋਜੀਸ਼ਨ ਪਾਰਟੀ ਵਾਲੇ ਵੀ ਇਹੀ ਕਹਿ ਰਹੇ ਆ ਵੀ ਜਿਹੜੇ ਵਿਕਟਮਸ ਹੁੰਦੇ ਆ, ਕਹਿੰਦੇ ਵੀ ਇਹ ਆਂਕੜੇ ਦੱਸ ਦਿੰਦੇ ਵੀ ਤਿੰਨਾਂ ਦੇ ਵਿੱਚੋਂ ਇੱਕ ਔਰਤ ਜਿਨ੍ਹਾਂ ਦੇ ਨਾਲ ਇੱਦਾਂ ਸੈਕਸ਼ੂਅਲ ਅਸੋਲਟ ਹੁੰਦਾ ਆ ਉਹ ਕਈ ਵਰ੍ਹਿਆਂ ਕਈ ਦਹਾਕਿਆਂ ਬਾਅਦ ਜਾ ਕੇ ਆਪਣੀ ਜਿਹੜੀ ਆ ਉਹ ਗੱਲ ਦੱਸਦੀ ਆ, ਕਿਉਂਕਿ ਉਹਨਾਂ ਨੂੰ ਅੰਬੈਰਸਮੈਂਟ ਅਤੇ ਹੋਰ ਕਈ ਜਿਹੜੇ ਇੱਦਾਂ ਦੇ ਇਮੋਸ਼ਨਸ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਆ। ਸੋ ਇਹ ਹੁਣ ਦੇਖਣ ਵਾਲੀ ਗੱਲ ਰਹੇਗੀ ਵੀ ਕੀ ਹੋਊਗਾ। ਉੱਧਰ ਇੱਕ ਪਾਸੇ ਤਾਂ ਡੈਮੋਕ੍ਰੇਟ ਪਾਰਟੀ ਦੇ ਜਿਹੜੇ ਸੈਂਟਰ ਜੋ ਕਿ ਡਾਇਰੈਕਟ ਉਹਨਾਂ ਨਾਲ ਗੱਲ ਕਰ ਰਹੇ ਆ ਉਹ ਉਹਨਾਂ ਦਾ ਧੰਨਵਾਦ ਵੀ ਕਰ ਰਿਹਾ ਵੀ ਤੁਸੀਂ ਜਿਹੜੀ ਇੰਨੀ ਹਿੰਮਤ ਜਿਹੜੀ ਉਸ ਦੇ ਵਿੱਚ ਦਿਖਾ ਰਹੇ ਹੋ। ਪਰ ਅਜੇ ਇਹ ਲੰਬੀ ਜਿਹੜੀ ਪ੍ਰੋਸੀਕਿਊਸ਼ਨ ਜਿਹੜੀ ਆ ਇਹ ਟੈਸਟੀਮੋਨੀ ਆ ਉਹ ਚੱਲ ਸਕਦੀ ਆ। ਜੀ ਬਿਲਕੁਲ। ਅਤੇ ਜਿਹੜੀ ਥਰਡ ਬੀਬੀ ਜਿਹੜੀ ਅੱਗੇ ਆਈ ਸੀ ਜਿਹਨੂੰ ਜਿਹੜੇ ਰੀਪ੍ਰਜੈਂਟ ਕਰ ਰਹੇ ਹੈਗੇ ਆ ਮਾਈਕਲ ਅਵੈਂਟੀ ਅਟੋਰਨੀ, ਇਹ ਸੇਮ ਅਟੋਰਨੀ ਆ ਜਿਨ੍ਹਾਂ ਨੇ ਇੱਕ ਸਟੋਰਮੀ ਡੇਨੀਅਲਸ ਜਿਹੜੀ ਇੱਕ ਲੇਡੀ ਪ੍ਰੈਜੀਡੈਂਟ ਟਰੰਪ ਦੇ ਉੱਤੇ ਜਿਸ ਨੇ ਚਾਰਜਸ ਲਾਏ ਸੀ ਉਸ ਨੂੰ ਰੀਪ੍ਰਜੈਂਟ ਕਰ ਰਿਹਾ ਸੀ। ਅਤੇ ਹੁਣ ਜਿਹੜੀ ਯੂਲੀ ਸਵੈਟਨਿਕ ਨਾਮ ਦੀ ਇੱਕ ਲੇਡੀ ਜਿਹੜੀ ਆਈ ਹੈਗੀ ਆ ਥਰਡ, ਉਹਦੇ ਉੱਤੇ ਤਾਂ ਪਹਿਲਾਂ ਹੀ ਕਾਫੀ ਜ਼ਿਆਦਾ ਜਿਹੜੇ ਆ ਲੋਕਾਂ ਨੇ ਉਹਨੂੰ ਯਕੀਨ ਨਹੀਂ ਕੀਤਾ ਹੈਗਾ, ਕਿਉਂਕਿ ਉਸਨੇ ਆਪਣੇ ਕਲਾਸ ਫੈਲੋਜ਼ ਨੂੰ ਕਾਲਾਂ ਕਰਨੀਆਂ ਸ਼ੁਰੂ ਕੀਤੀਆਂ ਵੀ ਤੁਹਾਨੂੰ ਯਾਦ ਆ ਵੀ ਮੇਰੇ ਨਾਲ ਇੱਦਾਂ ਹੋਇਆ ਸੀ। ਸੋ ਉਹ ਫਿਗਰ ਆਊਟ ਨਹੀਂ ਕਰ ਸਕੇ, ਪਰ ਉਹਨਾਂ ਨੇ ਉਹ ਕਾਫੀ ਅੱਜ ਕੱਲ੍ਹ ਗਰਮਾਏ ਹੋਏ ਆ। ਉਹ ਦੂਸਰੀ ਸੀਗੀ, ਉਹ ਯੇਲ ਯੂਨੀਵਰਸਿਟੀ ਵਾਲੀ ਸੀ, ਉਹ ਦੂਸਰੀ ਔਰਤ ਸੀਗੀ। ਇਹ ਕੱਲ੍ਹ ਹੀ ਜਿਹੜੀ ਆ ਇਹ ਇਹਨਾਂ ਨੇ ਵਕੀਲ ਦੇ ਜ਼ਰੀਏ ਜਿਹੜਾ ਆ ਉਹ ਗੱਲ ਆਖੀ ਹੈਗੀ ਆ। ਸੋ ਜਿਹੜੇ ਮਾਈਕਲ ਅਵੈਂਟੀ ਆ ਇਹ ਇਹਨਾਂ ਨੇ ਇਹ ਕਿਹਾ ਵੀ ਜਿਹੜਾ ਪ੍ਰੈਜੀਡੈਂਟ ਟਰੰਪ ਆ ਉਹ ਤਾਂ ਬਹੁਤ ਝੂਠਾ ਬੰਦਾ ਹੈਗਾ ਆ। ਅਤੇ ਇਹ ਵੀ ਸਰੋਤਿਆਂ ਨੂੰ ਦੱਸਦੇ ਜਾਈਏ ਜਿਹੜਾ ਮਾਈਕਲ ਅਵੈਂਟੀ ਆ ਉਹ ਕਹਿੰਦੇ ਆ ਵੀ ਮੈਂ 2000 ਜਿਹੜੀ 20 ਦੇ ਵਿੱਚ ਇਲੈਕਸ਼ਨ ਹੋਣੀ ਹੈਗੀ ਆ ਉਹਦੇ ਵਿੱਚ ਮੈਂ ਪ੍ਰੈਜੀਡੈਂਸ਼ੀਅਲ ਕੈਂਡੀਡੇਟ ਵੀ ਹੋ ਸਕਦਾ ਹਾਂ। ਜੀ ਇਹ ਤਾਂ ਚਲੋ ਹਰ ਇੱਕ ਨੂੰ ਹੈਗੀ ਆ। ਇੱਧਰ ਤਾਂ ਜਿਹੜਾ ਕਾਇਨੀ ਵੈਸਟ ਆ ਉਹਨੇ ਪਿਛਲੇ ਸਾਲ ਹੀ ਜਿਹੜਾ ਅਨਾਊਂਸ ਕੀਤਾ ਸੀਗਾ। ਸੋ ਇਹਦੀ ਵਾਰੀ ਪਤਾ ਨਹੀਂ ਕਿੱਦਾਂ ਆਊਗੀ, ਕਿਉਂਕਿ ਅਜੇ ਤਾਂ ਹੋਰ ਕਈ ਜਣੇ ਆ ਲੈਨ ਦੇ ਵਿੱਚ ਲੱਗੇ ਪਏ ਨੇ ਵੀ ਅਸੀਂ ਉੱਥੇ ਜਾਵਾਂਗੇ। ਕੱਲ੍ਹ ਨਹੀਂ ਹੁੰਦਾ ਜਿੱਦਾਂ ਪ੍ਰੈਜੀਡੈਂਟ ਟਰੰਪ ਇੱਕਦਮ ਹੀ ਅਚਾਨਕ ਆ ਗਿਆ ਸੀ। ਸੋ ਯੂ ਨੈਵਰ ਨੋ। ਹਾਂਜੀ ਉਹ ਐਸਟੈਬਲਿਸ਼ਮੈਂਟ ਦੇ ਖਿਲਾਫ ਲੋਕਾਂ ਦਾ ਕਾਫੀ ਜਿਹੜਾ ਉਸ ਟਾਈਮ ਦੇ ਉੱਤੇ ਮਨ ਭਰਿਆ ਪਿਆ ਸੀਗਾ, ਡੈਫੀਨੇਟਲੀ ਇੱਕ ਜਿਹੜੀ ਉਹ ਸੀਗੀ। ਅਤੇ ਆਪਾਂ ਦੇਖ ਹੀ ਰਹੇ ਸੀਗੇ ਉਦੋਂ ਵੀ ਹਰ ਇੱਕ ਪਾਸੇ ਜਿਹੜਾ ਮਾਹੌਲ ਆ ਉਹ ਥੋੜ੍ਹਾ ਰਾਸ਼ਟਰਵਾਦ ਵਾਲਾ ਸੀ, ਅਤੇ ਰਾਸ਼ਟਰਪਤੀ ਟਰੰਪ ਉਦੋਂ ਬਿਲਕੁਲ ਉਹੀ ਗੱਲਾਂ ਜਿਹੜੀਆਂ ਉਹ ਕਰ ਰਹੇ ਸੀਗੇ। ਸੋ ਦੇਖਦੇ ਹਾਂ ਜਿਹੜਾ ਇਸ ਦੇ ਵਿੱਚ ਕੀ ਬਣਦਾ ਹੈ। ਪਰ ਕੱਲ੍ਹ ਦੀ ਜਿਹੜੀ ਇੱਕ ਪ੍ਰੈਸ ਕਾਨਫਰੰਸ ਵੀ ਜਿਹੜੀ ਰਾਸ਼ਟਰਪਤੀ ਟਰੰਪ ਦੀ ਰਹੀ ਆ ਉਹ ਵੀ ਕਾਫੀ ਕਹਿ ਲਓ ਵੀ ਗੱਲਾਂ ਬਾਤਾਂ ਦਾ ਜਿਹੜਾ ਆ ਉਹ ਦੌਰ ਲੈ ਕੇ ਆਈ ਆ। ਇਸ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਜਿਹੜੇ ਬ੍ਰੈਟ ਕੈਵਨਾ ਦੇ ਬਾਰੇ ਹੀ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਸੀਗਾ, ਕਹਿੰਦੇ ਵੀ ਮੇਰੇ ਖਿਲਾਫ਼ ਵੀ ਨਿਊਯਾਰਕ ਟਾਈਮਜ਼ ਵਰਗੇ ਅਖਬਾਰ ਨੇ 4 ਵੱਡੀਆਂ ਵੱਡੀਆਂ ਤਸਵੀਰਾਂ ਲਾ ਕੇ ਝੂਠੀਆਂ ਕਹਾਣੀਆਂ ਜਿਹੜੀਆਂ ਛਾਪੀਆਂ ਵੀ ਇਹ ਔਰਤਾਂ ਨੇ ਜਿਹੜੇ ਕਥਿਤ ਦੋਸ਼ ਉਹਨਾਂ ਉੱਤੇ ਲਾਏ ਸੀ, ਜਿਨ੍ਹਾਂ ਤੋਂ ਬਾਅਦ ਦੇ ਵਿੱਚ ਉਹ ਔਰਤਾਂ ਮੁੱਕਰ ਵੀ ਗਈਆਂ। ਅਤੇ ਕਹਿੰਦੇ ਬਾਅਦ ਦੇ ਵਿੱਚ ਇਕੱਲੀਆਂ ਮੁੱਕਰੀਆਂ ਨਹੀਂ, ਮੇਰੇ ਬਾਰੇ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਵੀ ਉਹਨਾਂ ਨੇ
ਜਿਹੜੀਆਂ ਕੀਤੀਆਂ ਆ। ਸੋ ਉਹਨਾਂ ਨੇ ਬ੍ਰੈਟ ਕੈਵਨਾ ਦਾ ਪੂਰਾ ਸਾਥ ਦਿੱਤਾ, ਕਹਿੰਦੇ ਵੀ ਮੈਨੂੰ ਵੀ ਅਜਿਹਾ ਹੀ ਕਿਤੇ ਨਾ ਕਿਤੇ ਲੱਗ ਰਿਹਾ ਆ ਵੀ ਰਾਈਟ ਨਾਓ ਜੋ ਚੱਲ ਰਿਹਾ ਆ ਵੀ ਉਹ ਵੀ ਇੱਕ ਸਮੀਅਰ ਕੈਂਪੇਨ ਜਿਹੜਾ ਆ ਉਹਨਾਂ ਦੇ ਖਿਲਾਫ਼ ਹੋ ਸਕਦਾ ਆ। ਕੱਲ੍ਹ ਰਾਸ਼ਟਰਪਤੀ ਟਰੰਪ ਨੇ ਆਪਣੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਆਖਿਆ ਵੀ ਜੇ ਅੱਜ ਦੀ ਘੜੀ ਜੇ ਇਸ ਵਾਰੀ ਬ੍ਰੈਟ ਕੈਵਨਾ ਨੂੰ ਆਪਾਂ ਸੁਪਰੀਮ ਕੋਰਟ ਦੇ ਜਸਟਿਸ ਦੇ ਲਈ ਆਪਾਂ ਅਪੁਆਇੰਟ ਨਹੀਂ ਕਰਦੇ ਜਾਂ ਉਹਨਾਂ ਦਾ ਅਪਰੂਵਲ ਨਹੀਂ ਹੁੰਦਾ, ਕੱਲ੍ਹ ਨੂੰ ਕਿਸੇ ਨੇ ਵੀ ਜਿਹੜਾ ਆ ਇਹ ਜਸਟਿਸ ਬਣਨ ਦੇ ਲਈ ਮੋਹਰੇ ਨਹੀਂ ਆਉਣਾ, ਇਸੇ ਡਰ ਤੋਂ ਵੀ ਪਤਾ ਨਹੀਂ ਕਿੰਨੇ ਆ ਕੇ ਕਦੋਂ ਕਿਹਨੂੰ ਅਕਿਊਜ਼ ਜਿਹੜਾ ਆ ਉਹ ਕਰ ਦੇਣਾ ਹੈਗਾ ਆ। ਸੋ ਇਹ ਹੁਣ ਕਾਫ਼ੀ ਇੱਕ ਗੱਲਾਂ ਹੈਗੀਆਂ ਅਤੇ ਪਰ ਰਾਈਟ ਨਾਓ ਜਿਹੜੀ ਹਰਜੋਤ ਸਿੰਘ ਜੀ ਟੈਸਟੀਮੋਨੀ ਚੱਲ ਰਹੀ ਆ, ਸੋ ਉਹਦਾ ਦੇਖਦੇ ਹਾਂ ਵੀ ਕੀ ਨਤੀਜਾ ਜਿਹੜਾ ਆਉਂਦਾ ਆ, ਕੀ ਜਿਹੜੇ ਕਮੇਟੀ ਦੇ ਚੇਅਰਮੈਨ ਚੱਕ ਗਰਾਸਲੀ ਆ ਕੀ ਉਹ ਐਫ ਬੀ ਆਈ ਦੀ ਇਨਵੈਸਟੀਗੇਸ਼ਨ ਦੇਣਗੇ ਜਾਂ ਸੁਣ ਕੇ ਇੱਕ ਉਪਚਾਰਕ ਜਿਹੜੀ ਗੱਲ ਹੁੰਦੀ ਆ ਵੀ ਉਹ ਪੂਰੀ ਕਰਕੇ ਅਤੇ ਫਿਰ ਕੱਲ੍ਹ ਨੂੰ ਜਿਹੜੀ ਆ ਉਹ ਵੋਟ ਕਰ ਦਿੱਤੀ ਜਾਊਗੀ ਸੈਨੇਟ ਦੀ ਕਮੇਟੀ ਦੇ ਵਿੱਚ। ਅਤੇ ਵੰਸ ਜਦੋਂ ਸੈਨੇਟ ਦੀ ਕਮੇਟੀ ਦੇ ਵਿੱਚ ਹਰਜੋਤ ਸਿੰਘ ਜੀ ਵੋਟ ਜੇ ਉਹ ਅਪਰੂਵ ਹੋ ਜਾਂਦੇ ਨੇ ਜਿਹੜੇ ਕਿ ਹੋਣ ਦੇ ਉਹਨਾਂ ਦੇ ਕਾਫ਼ੀ ਆਸਾਰ ਨੇ ਕਿਉਂਕਿ 11 ਰਿਪਬਲਿਕਨ ਨੇ ਅਤੇ 10 ਡੈਮੋਕ੍ਰੇਟ ਨੇ, ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਸੈਨੇਟ ਦੇ ਵਿੱਚ ਜਿਹੜੇ ਸੈਨੇਟ ਮਜੋਰਟੀ ਲੀਡਰ ਨੇ ਮਿਚ ਮਕੋਨਲ ਉਹ ਤਰੀਕ ਮੁਕਰਰ ਜਿਹੜੀ ਕਰ ਸਕਦੇ ਆ ਵੀ ਅਸੀਂ ਇਸ ਦਿਨ ਜਿਹੜੀ ਆ ਸੈਨੇਟ ਦੇ ਵਿੱਚ ਜਿਹੜੇ ਜੱਜ ਕੈਵਨਾ ਆ ਉਹਨਾਂ ਦੇ ਲਈ ਅਪਰੂਵਲ ਵੋਟ ਕਰ ਸਕਦੇ ਹਾਂ ਜੀ। ਅਤੇ ਅਗਲੀ ਖਬਰ ਵੱਲ ਚੱਲੀਏ ਜੋ ਕਿ ਟੈਕਸਸ ਤੋਂ ਆ ਰਹੀ ਆ। ਟੈਕਸਸ ਦੇ ਅਟੋਰਨੀ ਜਨਰਲ ਆ ਉਹ ਉੱਥੇ ਦੇ ਇੱਕ ਸਕੂਲ ਡਿਸਟ੍ਰਿਕਟ ਆ ਉਹਨਾਂ ਦੇ ਜਿਹੜੇ ਪਿੱਛੇ ਖੜ ਗਏ ਆ। ਟੈਕਸਸ ਦੇ ਵਿੱਚ ਇੱਕ ਸਕੂਲ ਡਿਸਟ੍ਰਿਕਟ ਦੇ ਵਿੱਚ ਇੱਕ 18 ਸਾਲਾਂ ਦੀ ਬੱਚੀ ਜਿਹੜੀ ਆ ਜਿਸ ਦਾ ਨਾਮ ਇੰਡੀਆ ਲੈਂਡਰੀ ਕਰਕੇ ਦੱਸਿਆ ਗਿਆ ਆ, 2017 ਦੇ ਵਿੱਚ ਉਸ ਨੂੰ ਵਿੰਡਫਰਨ ਹਾਈ ਸਕੂਲ ਜਿਹੜਾ ਹੈਗਾ ਆ ਆਊਟਸਾਈਡ ਹੂਸਟਨ ਉੱਥੋਂ ਸਕੂਲ ਵਿੱਚੋਂ ਐਕਸਪੈਲ ਕਰ ਦਿੱਤਾ ਗਿਆ ਸੀ ਕਿਉਂਕਿ ਉਹ ਜਿਹੜੀ ਆ ਪਲੈਜ ਆਫ ਅਲਾਇੰਸ ਟੂ ਅਮੈਰੀਕਨ ਫਲੈਗ ਜਦੋਂ ਹੁੰਦਾ ਸੀ ਅਤੇ ਉਸ ਟਾਈਮ ਦੇ ਉੱਤੇ ਉਹ ਖੜ੍ਹਦੀ ਨਹੀਂ ਸੀ, ਬੈਠੀ ਰਹਿੰਦੀ ਸੀ। ਸੋ ਕਹਿੰਦੇ ਘੱਟੋ ਘੱਟ 200 ਵਾਰੀ ਉਸਨੇ ਇਹ ਕਲਾਸ ਦੇ ਵਿੱਚ ਕੀਤਾ, 6 ਡਿਫਰੈਂਟ ਟੀਚਰ ਦੇ ਨਾਲ ਕੀਤਾ ਅਤੇ ਫਾਈਨਲੀ ਇੱਕ ਵਾਰ ਜਦੋਂ ਉਹ ਪ੍ਰਿੰਸੀਪਲ ਮਾਰਥਾ ਸਟੋਰਥ ਜਿਹੜਾ ਉਹਦੇ ਆਫਿਸ ਦੇ ਵਿੱਚ ਬੈਠੀ ਸੀ ਅਤੇ ਜਦੋਂ ਪਲੈਜ ਆਫ ਅਲਾਇੰਸ ਹੋਇਆ ਅਤੇ ਉਹ ਉੱਥੇ ਵੀ ਬੈਠੀ ਰਹੀ। ਸੋ ਉਹ ਤੋਂ ਬਾਅਦ ਜਿਹੜੀ ਪ੍ਰਿੰਸੀਪਲ ਆ ਉਸ ਨੇ ਜਿਹੜੀ ਆ ਇੰਡੀਆ ਲੈਂਡਰੀ ਨਾਮ ਦੀ ਇਹ ਜਿਹੜੀ ਸਟੂਡੈਂਟ ਸੀ ਉਸ ਨੂੰ ਸਕੂਲ ਵਿੱਚੋਂ ਐਕਸਪੈਲ ਕਰ ਦਿੱਤਾ ਅਤੇ ਉਹ ਤੋਂ ਬਾਅਦ ਉਸਨੇ ਲਾਸੂਟ ਫਾਈਲ ਕੀਤਾ ਇਸ ਸਕੂਲ ਦੇ ਅਗੇਂਸਟ ਵੀ ਮੇਰਾ ਜਿਹੜਾ ਕੌਨਸਟੀਟਿਊਸ਼ਨਲ ਰਾਈਟ ਹੈਗਾ ਆ ਵੀ ਮੈਂ ਖੜ੍ਹਾਂ ਜਾਂ ਨਾ ਖੜ੍ਹਾਂ। ਪਰ ਕਹਿੰਦੇ ਟੈਕਸਸ ਦੇ ਵਿੱਚ ਇਹ ਸਟੇਟ ਦਾ ਲਾਅ ਹੈਗਾ ਉਹਨਾਂ ਨੇ ਬਣਾਇਆ ਆ ਵੀ ਜਿਹੜਾ ਜਦੋਂ ਵੀ ਤੁਹਾਡੇ ਪ੍ਰਾਰਥਨਾ ਹੁੰਦੀ ਆ ਜਾਂ ਜਦੋਂ ਵੀ ਪਲੈਜ ਆਫ ਅਲਾਇੰਸ ਹੁੰਦਾ ਆ ਉਸ ਟਾਈਮ 'ਤੇ ਸਾਰੇ ਬੱਚਿਆਂ ਨੂੰ ਖੜ੍ਹਨਾ ਪੈਂਦਾ ਹੈਗਾ ਆ। ਪਰ ਦੂਸਰੇ ਪਾਸੇ ਜਿਹੜੀ ਲਾਂਡਰੀ ਆ ਉਹ ਕਹਿੰਦੀ ਆ ਵੀ ਉਸ ਦੇ ਜਿਹੜੇ ਫਸਟ ਅਮੈਂਡਮੈਂਟ ਦੇ ਰਾਈਟਸ ਟੂ ਫਰੀ ਸਪੀਚ ਆ ਅਤੇ ਉਹਨੂੰ ਜਿਹੜਾ ਆ ਇੱਕ ਤਰ੍ਹਾਂ ਨਾਲ ਵਾਇਲੇਟ ਕੀਤਾ ਗਿਆ ਹੈਗਾ ਆ। ਸੋ ਉਹ ਜਿਹੜਾ ਹੁਣ ਕੇਸ ਚੱਲ ਰਿਹਾ ਆ ਅਤੇ ਉਸ ਕੇਸ ਦੇ ਵਿੱਚ ਉੱਥੇ ਦੇ ਜਿਹੜੇ ਅਟੋਰਨੀ ਜਨਰਲ ਆ ਉਹ ਸਕੂਲ ਦੇ ਹੱਕ ਦੇ ਵਿੱਚ ਆਏ ਹੈਗੇ ਆ ਅਤੇ ਦੇਖੋ ਇਹਦਾ ਰਿਜ਼ਲਟ ਕੀ ਨਿਕਲਦਾ ਹੈ। ਬਿਲਕੁਲ ਬਿਲਕੁਲ ਇਹ ਤਾਂ ਸਮਾਂ ਦੱਸੂਗਾ। ਬਿਲਕੁਲ ਜਿੱਦਾਂ ਤੁਸੀਂ ਦੱਸਿਆ ਵੀ ਉੱਥੇ ਤਾਂ ਕਾਨੂੰਨ ਆ ਵੀ ਹਰ ਇੱਕ ਨੂੰ ਉੱਥੇ ਜਿਹੜਾ ਖੜ੍ਹਨਾ ਹੀ ਜਿਹੜਾ ਪੈਂਦਾ ਆ ਅਤੇ ਜਿਹੜੇ ਟੈਕਸਸ ਦੇ ਅਟਾਰਨੀ ਜਨਰਲ ਹੁਣ ਉਸ ਪ੍ਰਿੰਸੀਪਲ ਉਸ ਸਕੂਲ ਡਿਸਟ੍ਰਿਕਟ ਦੇ ਹੱਕ ਦੇ ਵਿੱਚ ਨਿਤਰੇ ਨੇ। ਸੋ 18 ਸਾਲਾਂ ਦੀ ਕੁੜੀ ਨੇ ਚੈਲੇਂਜ ਕੀਤਾ ਇੱਕ ਹਿਸਾਬ ਦੇ ਨਾਲ ਟੈਕਸਸ ਦੇ ਇਸ ਲਾਅ ਨੂੰ। ਸੋ ਲੈਟ ਸੀ ਵੀ ਇਹ ਲਾਅ ਦਾ ਜਿਹੜਾ ਇਹ ਕੇਸ ਆ ਕਿਹੜੇ ਕਿੱਥੋਂ ਤੱਕ ਜਿਹੜਾ ਉਹ ਪਹੁੰਚੇਗਾ ਵੀ ਕੀ ਇਹ ਅੱਗੇ ਅਦਾਲਤਾਂ ਵਿੱਚ ਜਾਊਗਾ ਉਤਲੀ ਤੁਤਲੀ ਅਦਾਲਤ ਵਿੱਚ ਅਤੇ ਇਨ ਦੀ ਐਂਡ ਕੀ ਇਹ ਸੁਪਰੀਮ ਕੋਰਟ ਤੱਕ ਪਹੁੰਚੂਗਾ ਜਾਂ ਉੱਥੇ ਹੀ ਇਸ ਦਾ ਨਿਪਟਾਰਾ ਹੋਊਗਾ। ਉੱਥੇ ਉਹਨਾਂ ਨੂੰ ਇਹ ਵੀ ਜਿਹੜਾ ਆ ਇੰਡੀਆ ਲੈਂਡਰੀ ਨੂੰ ਆਖਿਆ ਗਿਆ ਵੀ NFL ਨਹੀਂ ਹੈਗਾ ਵੀ ਜਿੱਥੇ NFL ਵਾਲੇ ਜਿਹੜੇ ਉੱਥੇ ਪ੍ਰੋਟੈਸਟ ਕਰਦੇ ਨੇ ਨੀਲ ਕਰਕੇ ਐਂਥਮ ਜਦੋਂ ਚੱਲ ਰਿਹਾ ਹੁੰਦਾ ਆ। ਸੋ ਇਹ ਇਸ ਕਰਕੇ ਤੁਹਾਨੂੰ ਇੱਥੇ ਲਾਅ ਨੂੰ ਕਬੂਲ ਕਰਨਾ ਹੀ ਜਿਹੜਾ ਆ ਉਹ ਪੈਣਾ ਆ। ਸੋ ਲੈਟ ਸੀ ਜਿਹੜਾ ਆ ਕੀ ਇਸ ਦੇ ਵਿੱਚ ਮਾਮਲਾ ਪੂਰਾ ਬਣਦਾ ਆ। ਅਤੇ ਹਰਜੋਤ ਸਿੰਘ ਜੀ ਅਗਲੀ ਜਿਹੜੀ ਖਬਰ ਆਪਾਂ ਉਸ ਦੇ ਉੱਤੇ ਨਜ਼ਰ ਮਾਰੀਏ ਤਾਂ ਕੱਲ੍ਹ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਜੇ ਆਪਾਂ ਗੱਲ ਕਰੀਏ ਤਾਂ ਰਾਸ਼ਟਰਪਤੀ ਟਰੰਪ ਨੇ ਕਾਫ਼ੀ ਗੱਲਾਂ ਜਿਹੜੀਆਂ ਕੀਤੀਆਂ ਚਾਹੇ ਉਹ ਨੌਰਥ ਕੋਰੀਆ ਦੇ ਨਾਲ ਸੰਬੰਧਿਤ ਹੋਵੇ, ਚਾਈਨਾ ਦੇ ਨਾਲ ਸੰਬੰਧਿਤ ਹੋਵੇ ਅਤੇ ਚਾਹੇ ਉਹ ਡਿਪਟੀ ਅਟਾਰਨੀ ਜਨਰਲ ਰੌਡ ਰੋਜ਼ਨਟਾਈਨ ਦੇ ਨਾਲ। ਸੋ ਸਾਰੀਆਂ ਗੱਲਾਂ ਦੇ ਉੱਤੇ ਆਪਾਂ ਥੋੜ੍ਹੀ ਥੋੜ੍ਹੀ ਨਜ਼ਰ ਜਿਹੜੀ ਜ਼ਰੂਰ ਮਾਰਾਂਗੇ ਵੀ ਰਾਸ਼ਟਰਪਤੀ ਟਰੰਪ ਦੇ ਕੀ ਵਿਚਾਰ ਨੇ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ। ਰੌਡ ਰੋਜ਼ਨਟਾਈਨ ਦੇ ਮਾਮਲੇ ਦੇ ਵਿੱਚ
ਜਦ ਰਾਸ਼ਟਰਪਤੀ ਟਰੰਪ ਨੂੰ ਸਵਾਲ ਪੁੱਛਿਆ ਗਿਆ ਵੀ ਕੀ ਤੁਸੀਂ ਉਹਨਾਂ ਨੂੰ ਹੁਣ ਮੁਲਾਕਾਤ ਕਰ ਰਹੇ ਹੋ ਅਤੇ ਕੀ ਜਿਹੜਾ ਆ ਇੱਦਾਂ ਹੋਵੇਗਾ, ਤਾਂ ਉਹਨਾਂ ਨੇ ਕਿਹਾ ਵੀ ਹਾਂ ਹੁਣ ਮੁਲਾਕਾਤ ਹੋਵੇਗੀ ਪਰ ਹੋਵੇਗੀ ਹੁਣ ਪਰਸੋਂ ਨੂੰ, ਕੱਲ੍ਹ ਜਦੋਂ ਗੱਲ ਕਰ ਰਹੇ ਸੀ, ਯਾਨੀ ਕਿ ਆਈ ਥਿੰਕ ਫਰਾਈਡੇ ਨੂੰ ਹੋਵੇਗੀ, ਕਿਉਂਕਿ ਅੱਜ ਦਾ ਦਿਨ ਜਿਹੜਾ ਬ੍ਰੈਟ ਕੈਵਨਾ ਦੀ ਜਿਹੜੀ ਹੀਅਰਿੰਗ ਦਾ ਜਿਹੜਾ ਦਿਨ ਰੱਖਿਆ ਗਿਆ ਸੀ, ਤਾਂ ਕਹਿੰਦੇ ਸੀ ਵੀ ਫਿਰ ਇਹ ਸਭ ਕੁਛ ਕਲੈਸ਼ ਨਾ ਹੋਵੇ, ਇਸ ਲਈ ਜਿਹੜੀ ਆ ਉਸ ਨੂੰ ਮੈਂ ਪੋਸਟਪੋਨ ਕਰ ਰਿਹਾ ਹਾਂ। ਉੱਧਰ ਕਹਿੰਦੇ ਵੀ ਮੇਰਾ ਕੋਈ ਕੱਢਣ ਦਾ ਵਿਚਾਰ ਨਹੀਂ ਹੈਗਾ, ਰੌਡ ਰੋਜ਼ਨਟਾਈਨ ਦੇ ਨਾਲ ਮੇਰੇ ਬੜੇ ਵਧੀਆ ਇੱਕ ਹਿਸਾਬ ਦੇ ਨਾਲ ਰਿਲੇਸ਼ਨ ਵੀ ਆ, ਪਰ ਜਦਕਿ ਆਪਾਂ ਨੂੰ ਪਤਾ ਵੀ ਕਿਤੇ ਨਾ ਕਿਤੇ ਮਤਭੇਦ ਜਿਹੜੇ ਆ ਉਹ ਵਿਚਾਰਕ ਮਤਭੇਦ ਵੀ ਜਿਹੜੇ ਉਹਨਾਂ ਦੇ ਚੱਲ ਰਹੇ ਆ, ਰਸ਼ੀਅਨ ਮੈਡਲਿੰਗ ਦੀ ਜਿਹੜੀ ਇਨਵੈਸਟੀਗੇਸ਼ਨ ਆ, ਜਾਂਚ ਟੀਮ ਆ, ਉਸ ਨੂੰ ਲੈ ਕੇ। ਸੋ ਰੌਡ ਰੋਜ਼ਨਟਾਈਨ ਨੂੰ ਕਹਿੰਦੇ ਮੈਂ ਮਿਲਿਆ ਵੀ ਹਾਂ ਇਸ ਤੋਂ ਪਹਿਲਾਂ ਵੀ, ਅਤੇ ਉਹਨਾਂ ਨੇ ਇਹ ਕਿਹਾ ਆ ਵੀ ਮੈਂ ਇੱਦਾਂ ਦੀ ਕੋਈ ਗੱਲ ਜਿਹੜੀ ਉਹ ਕੀਤੀ ਨਹੀਂ ਹੈਗੀ, ਅਤੇ ਕਿਉਂਕਿ ਜਿਹੜੇ ਐਫ ਬੀ ਆਈ ਦੇ ਜਿਹੜੇ ਕੱਢੇ ਗਏ ਐਂਡਰਿਊ ਮਕੇਬ ਸੀਗੇ, ਉਹਨਾਂ ਨੇ ਇਹ ਪਿਛਲੇ ਵੀਕਐਂਡ ਦੇ ਉੱਤੇ ਇੱਕ ਸਨਸਨੀਖੇਜ਼ ਖੁਲਾਸਾ ਜਿਹਾ ਇੱਕ ਹਿਸਾਬ ਦੇ ਨਾਲ ਕੀਤਾ ਸੀਗਾ, ਜਿਸ ਦੇ ਵਿੱਚ ਇਹ ਉਹਨਾਂ ਨੇ ਕਿਹਾ ਸੀਗਾ ਵੀ ਰੌਡ ਰੋਜ਼ਨਟਾਈਨ ਸੋਚ ਰਿਹਾ ਵੀ ਜਿਹੜੀ 25th ਅਮੈਂਡਮੈਂਟ ਆ ਉਸ ਨੂੰ ਉਹ ਇਨਵੋਕ ਕੀਤਾ ਜਾ ਸਕਦਾ ਇੰਪੀਚਮੈਂਟ ਦੇ ਲਈ, ਅਤੇ ਕਹਿੰਦੇ ਵੀ ਮੈਂ ਰੈਡੀ ਵੀ ਹਾਂ ਵੀ ਮੈਂ ਵਾਇਰ ਲਾ ਕੇ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਾਂ ਬਾਤਾਂ ਕਰਨ ਦੇ ਲਈ ਜਾਊਂਗਾ। ਇਹ ਐਂਡਰਿਊ ਮਕੇਬ ਦਾ ਦਾਅਵਾ ਸੀ ਜਿਸ ਨੂੰ ਜਿਹੜੇ ਡਿਪਟੀ ਅਟਾਰਨੀ ਜਨਰਲ ਰੌਡ ਰੋਜ਼ਨਟਾਈਨ ਆ ਉਹਨਾਂ ਨੇ ਸਿਰੇ ਤੋਂ ਖਾਰਜ ਜਿਹੜਾ ਆ ਕਰ ਦਿੱਤਾ, ਨਕਾਰ ਦਿੱਤਾ ਆ। ਸੋ ਉਹ ਹੁਣ ਕਹਿੰਦੇ ਆ ਰਾਸ਼ਟਰਪਤੀ ਟਰੰਪ ਦੇ ਨਾਲ ਮੁਲਾਕਾਤ ਹੋਵੇਗੀ, ਅਤੇ ਕਹਿੰਦੇ ਮੈਨੂੰ ਕੋਈ ਕੱਢਣ ਦਾ ਜਿਹੜਾ ਸ਼ੌਂਕ ਨਹੀਂ ਹੈਗਾ, ਬੜਾ ਚੰਗਾ ਬੰਦਾ ਵੀ ਆ, ਐਸੀ ਕੋਈ ਗੱਲ ਨਹੀਂ ਹੈਗੀ। ਸੋ ਪਰ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣੂਗਾ, ਕੀ ਕੋਈ ਇਸ ਹਿਸਾਬ ਦੇ ਨਾਲ, ਇਹ ਵੀ ਕਹਿ ਸਕਦੇ ਹਾਂ ਹਰਜੋਤ ਸਿੰਘ ਜੀ ਵੀ ਕੋਈ ਇਸ ਹਿਸਾਬ ਦੇ ਨਾਲ ਗੱਲਬਾਤ ਹੋ ਸਕਦੀ ਹੈ ਵੀ ਅੱਛਾ ਤੈਨੂੰ ਆਪਾਂ ਨਹੀਂ ਕੱਢਦੇ ਅਤੇ ਤੂੰ ਆਪਣੀ ਜਿਹੜੀ ਰਸ਼ੀਅਨ ਮੈਡਲਿੰਗ ਵਾਲੀ ਜਿਹੜੀ ਇਨਵੈਸਟੀਗੇਸ਼ਨ ਹੈ ਕੀ ਇਸ ਨੂੰ ਬੰਦ ਕਰੇ, ਪਰ ਆਈ ਗੈਸ ਇੱਦਾਂ ਕਿਹਾ ਨਹੀਂ ਜਾ ਸਕੂਗਾ ਕਿਉਂਕਿ ਇਹ ਤਾਂ ਫਿਰ ਡਾਇਰੈਕਟਲੀ ਇੱਕ ਅਬਸਟ੍ਰਕਸ਼ਨ ਆਫ ਜਸਟਿਸ ਵਾਲੀ ਗੱਲ ਜਿਹੜੀ ਹੋਊਗੀ, ਪਰ ਕਈ ਗੱਲਾਂ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਹੁੰਦੀ, ਉਹ ਜਿਹੜੀਆਂ ਸਮਝ ਜਿਹੜੀਆਂ ਆ ਉਹ ਜਾਂਦੀਆਂ ਹੁੰਦੀਆਂ ਆ। ਸੋ ਲੈਟ ਸੀ ਜਿਹੜਾ ਕੀ ਬਣਦਾ, ਪਰ ਹਾਲ ਦੀ ਘੜੀ ਉਹਨਾਂ ਨੇ ਇਹੀ ਆਖਿਆ ਵੀ ਰੌਡ ਰੋਜ਼ਨਟਾਈਨ ਨੂੰ ਜਿਹੜਾ ਆ ਮੇਰੇ ਕੱਢਣ ਦਾ ਕੋਈ ਵਿਚਾਰ ਨਹੀਂ ਹੈਗਾ, ਪਰ ਨਾਲੇ ਵੀ ਕਹਿ ਦਿੰਦੇ ਆ ਲੈਟ ਸੀ ਕੀ ਬਣਦਾ ਹੈ, ਵੀ ਸੋ ਭਵਿੱਖ ਦੇ ਬਾਰੇ ਜਿਹੜਾ ਕਿਹਾ ਨਹੀਂ ਜਾ ਸਕਦਾ ਜੀ। ਸੋ ਅਤੇ ਅਗਲੀ ਖਬਰ ਵੱਲ ਚੱਲੀਏ, ਜਿਹੜੇ ਰੂਥ ਬੈਡਰ ਗਿੰਗਸਬਰਗ ਹੈਗੇ ਆ ਜਿਹੜੇ ਸੁਪਰੀਮ ਕੋਰਟ ਦੇ ਜਸਟਿਸ ਹੈਗੇ ਆ, ਉਹਨਾਂ ਨੇ ਜਿਹੜਾ ਕੱਲ੍ਹ ਇੱਕ ਜੋਰਜਟਾਊਨ ਯੂਨੀਵਰਸਿਟੀ ਜਿਹੜੀ ਆ ਵਾਸ਼ਿੰਗਟਨ ਦੇ ਵਿੱਚ, ਉੱਥੇ ਫਸਟ ਈਅਰ ਦੇ ਜਿਹੜੇ ਲਾਅ ਸਟੂਡੈਂਟਸ ਆ ਉਹਨਾਂ ਨੂੰ ਐਡਰੈਸ ਕਰ ਰਹੇ ਸੀ, ਜਦੋਂ ਉਹਨਾਂ ਨੂੰ ਕੁਐਸਚਨ ਪੁੱਛਿਆ ਗਿਆ ਵੀ ਜਿਹੜਾ ਹੋਣ ਵਾਲੀ ਮੌਜੂਦਾ ਵੂਮੈਨ ਮੂਵਮੈਂਟ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਅਤੇ ਉਹਨਾਂ ਨੇ ਕਿਹਾ ਵੀ ਉਹ ਬਹੁਤ ਖੁਸ਼ ਆ, ਖਾਸ ਕਰਕੇ ਮੀ ਟੂ ਮੂਵਮੈਂਟ ਤੋਂ, ਵੀ ਇਸ ਨੇ ਪੂਰੀ ਨੇਸ਼ਨ ਦੇ ਵਿੱਚ ਇੱਕ ਤਰ੍ਹਾਂ ਨਾਲ ਜਿਹੜਾ ਸੈਕਸ਼ੂਅਲ ਅਸਾਲਟ ਅਤੇ ਹਰਾਸਮੈਂਟ ਦਾ ਜਿਹੜਾ ਇਸ਼ੂ ਆ ਉਹਨੂੰ ਫੋਰ ਫਰੰਟ 'ਤੇ ਲਿਆਂਦਾ ਹੈਗਾ ਆ, ਅਤੇ ਕਹਿੰਦੀ ਇਹਦੇ ਨਾਲ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਹੁਤ ਸਾਰੇ ਅਮੀਰ ਅਤੇ ਪਾਵਰਫੁੱਲ ਜਿਹੜੇ ਮੈਨ ਆ ਬੰਦੇ ਆ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋਈਆਂ, ਆਪਾਂ ਦੇਖੇ ਹੀ ਆ ਕਿਸ ਤਰ੍ਹਾਂ ਬਿਲ ਕੌਜ਼ਵੀ ਨੂੰ ਵੀ ਹੁਣ ਜਿਹੜੀ ਸਜ਼ਾ ਹੋਈ ਆ 3 ਤੋਂ 10 ਸਾਲ ਦੀ ਜੀ। ਸੋ ਪਰ ਕਹਿੰਦੀ ਵੀ ਇਹਦੇ ਨਾਲ ਮੈਂ ਬਹੁਤ ਖੁਸ਼ ਹਾਂ ਵੀ ਮੀ ਟੂ ਮੂਵਮੈਂਟ ਨੇ ਇੱਕ ਤਰ੍ਹਾਂ ਨਾਲ ਪੂਰੀ ਜਿਹੜਾ ਆ ਚੇਂਜ ਲਿਆਂਦੀ ਹੈਗੀ ਆ। ਇਹ ਉਹਨਾਂ ਨੇ ਇੱਕ ਦਿਨ ਪਹਿਲਾਂ ਕਿਹਾ ਜਦੋਂ ਹੁਣ ਜਿਹੜੀ ਆ ਜੱਜ ਕੈਵਨਾ ਦੀ ਹੀਅਰਿੰਗ ਚੱਲ ਰਹੀ ਆ ਉਹਦੇ ਉੱਤੇ ਜਿਹੜੇ ਅਕਿਊਜ਼ਰ ਆ ਉਹਨਾਂ ਦੀ ਜਿਹੜੀ ਹੀਅਰਿੰਗ ਇਸ ਟਾਈਮ ਦੇ ਉੱਤੇ ਅੱਜ ਚੱਲ ਰਹੀ ਹੈਗੀ ਆ ਜੀ। ਅਤੇ ਨਾਲ ਹੀ ਜਿਹੜੀ ਆਪਾਂ ਹਰਜੋਤ ਸਿੰਘ ਜੀ ਅਗਲੀ ਖਬਰ ਦੇ ਉੱਤੇ ਨਜ਼ਰ ਮਾਰੀਏ, ਜਿਹੜੇ ਰਾਸ਼ਟਰਪਤੀ ਟਰੰਪ ਨੇ ਨੌਰਥ ਕੋਰੀਆ ਦੇ ਮਾਮਲੇ ਦੇ ਵਿੱਚ ਜਿਹੜਾ ਉਹ ਆਖਿਆ ਆ, ਉਹਨਾਂ ਨੇ ਜਿਹੜੇ ਪੱਤਰਕਾਰਾਂ ਨੇ ਜਦ ਉਹਨਾਂ ਨੂੰ ਜਿਹੜਾ ਸਵਾਲ ਪੁੱਛਿਆ ਵੀ ਜਿਹੜਾ ਨੌਰਥ ਕੋਰੀਆ ਨੂੰ ਇਹ ਦੂਜੀ ਮੀਟਿੰਗ ਕਿਉਂ ਦਿੱਤੀ ਜਾ ਰਹੀ ਹੈ, ਜਦਕਿ ਉੱਧਰੋਂ ਕੋਈ ਪੁਖਤਾ ਇੱਦਾਂ ਦਾ ਸਬੂਤ ਜਿਹੜਾ ਉਹ ਮਿਲ ਨਹੀਂ ਰਿਹਾ ਵੀ ਉਹਨਾਂ ਨੇ ਡੀਨਿਊਕਲਾਈਜੇਸ਼ਨ ਵਾਲੇ ਪਾਸੇ ਨੂੰ ਕੋਈ ਕਦਮ ਚੱਕੇ ਆ ਕਿ ਨਹੀਂ ਚੱਕੇ। ਇਸ ਦੇ ਜਵਾਬ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਅੰਦਰ ਖਾਤੇ ਬਹੁਤ ਕੁਛ ਉੱਥੇ ਚੱਲ ਰਿਹਾ ਆ, ਕਹਿੰਦੇ ਮੈਨੂੰ ਮੈਗਨੀਫਿਸੈਂਟ ਬਿਊਟੀਫੁੱਲ ਲੈਟਰਸ ਜਿਹੜੀਆਂ ਆ ਕਿਮ ਯੋਂਗ ਉਨ ਜਿਹੜਾ ਚੇਅਰਮੈਨ ਕਿਮ ਹੁਣ ਉਹਨੂੰ ਚੇਅਰਮੈਨ ਕਿਮ ਕਹਿਣ ਲੱਗ ਗਏ ਆ ਜਦੋਂ ਰੋਕਟਮੈਨ ਕਹਿੰਦੇ ਸੀ ਪਹਿਲੋਂ, ਵੀ ਉਸਨੇ ਮੈਨੂੰ ਘੱਲੀਆਂ ਆ, ਅਤੇ ਕਹਿੰਦਾ ਵੀ ਮੈਂ ਉਹ ਪੜ੍ਹ ਕੇ ਕਹਿ ਸਕਦਾ ਹਾਂ ਵੀ ਹਾਂ ਇਸ ਦੇ ਮਨ ਦੇ ਵਿੱਚ ਜਿਹੜੀ ਇੱਛਾ ਹੈਗੀ ਆ, ਅਤੇ ਕਹਿੰਦੇ ਮੈਂ ਮਾਈਕ ਪੋਂਪੇਓ ਨੂੰ ਹੁਣ ਇਹ ਨਿਰਦੇਸ਼ ਦਿੱਤੇ ਨੇ ਵੀ ਤੁਸੀਂ ਡੀਨਿਊਕਲਾਈਜੇਸ਼ਨ ਵਾਲੇ ਪਾਸੇ ਦੀ ਜਿਹੜੀ ਗੱਲ ਆ ਉਸ ਨੂੰ ਅੱਗੇ ਹੋਰ ਤੋਰੋ। ਪਰ ਨਾਲ ਉਹਨਾਂ ਨੇ ਕਿਹਾ ਜਦ ਉਹਨਾਂ ਨੂੰ ਪੁੱਛੇਗਾ ਵੀ ਕੀ ਕੋਈ ਟਾਈਮਲਾਈਨ ਵੀ ਇਸ ਦੇ ਵਿੱਚ ਹੋਊਗਾ ਵੀ ਕੋਈ 6 ਮਹੀਨੇ ਆ, ਸਾਲ ਆ, 2 ਸਾਲ ਆ, ਕਿੰਨਾ ਆ,
ਅਤੇ ਉਸ ਦੇ ਜਵਾਬ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਇਸ ਟਾਈਮ ਜਿਹੜਾ ਕੋਈ ਵੀ ਇੱਦਾਂ ਦਾ ਟਾਈਮਲਾਈਨ ਆ ਉਹ ਆਪਾਂ ਨਿਰਧਾਰਿਤ ਨਹੀਂ ਕੀਤਾ, ਜਿੰਨਾ ਵੀ ਟਾਈਮ ਲੱਗਦਾ ਲੱਗੇ, ਪਰ ਡੀਨਿਊਕਲਾਈਜੇਸ਼ਨ ਵਾਲੇ ਪਾਸੇ ਨੂੰ ਆਪਾਂ ਗੱਲ ਵਧਾਉਣੀ ਆ। ਕਹਿੰਦੇ ਸਾਲ ਪਹਿਲਾਂ ਤੁਸੀਂ ਸੁਣਿਆ ਹੀ ਸੀ ਜਦੋਂ ਮੈਂ ਯੂ ਐੱਨ ਅਸੈਂਬਲੀ ਦੇ ਵਿੱਚ ਬੋਲਿਆ ਸੀ ਅਤੇ ਆਪਾਂ ਕਿੱਦਾਂ ਉਹਨਾਂ ਦੇ ਖਿਲਾਫ਼ ਜਿਹੜਾ ਬੋਲ ਰਹੇ ਸੀਗੇ, ਅਤੇ ਉਸ ਟਾਈਮ ਦੇ ਉੱਤੇ ਕਹਿੰਦੇ ਵੀ ਜਿੰਨਾ ਵੀ ਮੀਡੀਆ ਹੈਗਾ ਆ ਉੱਥੇ ਉਹਨਾਂ ਨੇ ਇਹ ਵੀ ਕਿਹਾ ਵੀ ਕਹਿੰਦੇ ਇਹਦੇ ਜਿੰਨੇ ਵੀ ਕਾਨਫਰੰਸ ਦੇ ਵਿੱਚ ਬੈਠੇ ਆ 20% ਮੀਡੀਆ, ਬਾਕੀ ਦਾ ਫੇਕ ਮੀਡੀਆ ਆ, ਨਾਲ ਇਹ ਵੀ ਜਿਹੜੀ ਆ ਵਿੱਚ ਉਹ ਆਪਣਾ ਜਿਹੜਾ ਟੀਕਾ ਲਾਈ ਜਾਂਦੇ ਨੇ। ਅਤੇ ਫਿਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਉਦੋਂ ਤਾਂ ਮੀਡੀਆ ਨੇ ਰੌਲਾ ਪਾ ਦਾ ਵੀ ਲੈ ਵੀ ਹੁਣ ਤਾਂ ਵਾਰ ਹੋ ਜਾਣੀ ਆ, ਇਹ ਲਾਲਾ ਲਾਲਾ ਕਰਾਤੀ ਆ, ਹੁਣ ਬਸ ਯੁੱਧ ਦੇ ਲਈ ਤਿਆਰ ਹੋ ਜਾਓ। ਕਹਿੰਦੇ ਪਰ ਮੈਂ ਬਾਅਦ ਦੇ ਵਿੱਚ ਗੱਲਬਾਤ ਉਹਦੇ ਨਾਲ ਕੀਤੀ ਅਤੇ ਚੰਗਾ ਬੰਦਾ ਆ ਅਤੇ ਉਹ ਹੁਣ ਸੋਚ ਰਿਹਾ ਹੈ ਵੀ ਡੀਨਿਊਕਲਾਈਜੇਸ਼ਨ ਜਿਹੜੀ ਆਪਾਂ ਕਰ ਦੇਣੀ ਚਾਹੁੰਦੇ ਹਾਂ, ਸੋ ਕਹਿੰਦੇ ਵੀ ਉਸ ਪਾਸੇ ਵੱਲ ਨੂੰ ਵਧਾਂਗੇ। ਕਹਿੰਦੇ ਜਿੰਨਾ ਚਿਰ ਮੈਂ ਹੈਗਾ ਹਾਂ ਉਹਦੇ ਵਿੱਚ ਕੋਈ ਵਾਰ ਵਾਲੀ ਗੱਲ ਨਹੀਂ। ਕਹਿੰਦੇ ਜਿਹੜੇ ਸਾਬਕਾ ਰਾਸ਼ਟਰਪਤੀ ਓਬਾਮਾ ਆ ਉਹ ਤਾਂ ਤਿਆਰ ਸੀਗੇ, ਕਹਿੰਦੇ ਬਸ ਉਹ ਟਰਿਗਰ ਨੱਪਣੇ ਹੀ ਵਾਲੇ ਸੀਗੇ ਵੀ ਵਾਰ ਜਿਹੜੀ ਆ ਨੌਰਥ ਕੋਰੀਆ ਦੇ ਨਾਲ ਸ਼ੁਰੂ ਹੋ ਜਾਵੇ, ਅਤੇ ਇੱਕ ਹਿਸਾਬ ਨਾਲ ਕਹਿੰਦਾ ਵੀ ਤੁਸੀਂ ਚੰਗੇ ਰਹਿ ਗਏ ਹੋ ਵੀ ਮੈਂ ਆ ਗਿਆ ਹਾਂ ਅਤੇ ਹੁਣ ਵਾਰ ਤੋਂ ਆਪਾਂ ਜਿਹੜਾ ਉਹ ਪਰੇ ਹੋ ਗਏ ਹਾਂ। ਉੱਧਰ ਜਦੋਂ ਯੂ ਐੱਨ ਦੀ ਅਸੈਂਬਲੀ ਦੇ ਵਿੱਚ ਸੀ ਉੱਧਰ ਇਰਾਨ ਦੇ ਖਿਲਾਫ਼ ਜ਼ਰੂਰ ਉਹਨਾਂ ਨੇ ਚੇਤਾਵਨੀਆਂ ਜਿਹੜੀਆਂ ਦਿੱਤੀਆਂ ਆ, ਸੋ ਇਹ ਵੀ ਹੋ ਸਕਦਾ ਹਰਜੋਤ ਸਿੰਘ ਜੀ ਅਗਲੇ ਸਾਲ ਜਿਹੜੇ ਇਰਾਨ ਦੇ ਨਾਲ ਵੀ ਜਿਹੜੇ ਆ ਜਿਹੜੇ ਇਸ ਤਰੀਕੇ ਦੇ ਜਿਹੜਾ ਮਾਹੌਲ ਆ ਉਹ ਬਣ ਜਾਵੇ। ਸੋ ਇੱਕ ਜਿਹੜਾ ਰਾਸ਼ਟਰਪਤੀ ਟਰੰਪ ਦਾ ਪਹਿਲਾਂ ਇਹ ਇੱਕ ਤਰੀਕਾ ਜਿਹੜਾ ਹੁਣ ਕਾਰਗਰ ਜਿਹੜਾ ਸਾਬਤ ਵੀ ਹੋ ਰਿਹਾ ਆ ਵੀ ਪਹਿਲਾਂ ਡਰਾ ਦਿੰਦੇ ਆ, ਧਮਕਾ ਦਿੰਦੇ ਆ ਅਤੇ ਫਿਰ ਜਿਹੜਾ ਹੌਲੀ ਹੌਲੀ ਪਿੱਛੇ ਵੀ ਕਰ ਲੈਂਦੇ, ਪਰ ਇਰਾਨ ਦਾ ਥੋੜ੍ਹਾ ਕੌਨਸੈਪਟ ਜਿਹੜਾ ਅਜੇ ਕਾਫ਼ੀ ਇੱਦਾਂ ਲੱਗਦਾ ਵੀ ਡਿਫਰੈਂਟ ਜਿਹਾ ਲੱਗ ਰਿਹਾ ਆ, ਸੋ ਦੇਖਦੇ ਹਾਂ ਲੈਟਸ ਸੀ ਜਿਹੜਾ ਉਸ ਦੇ ਵਿੱਚ ਕੀ ਹੁੰਦਾ ਆ। ਪਰ ਉਹਨਾਂ ਨੇ ਇਹ ਭਰੋਸਾ ਦਵਾਇਆ ਵੀ ਜਿਹੜਾ ਨੌਰਥ ਕੋਰੀਆ ਵਾਲੇ ਜਲਦ ਹੀ ਡੀਨਿਊਕਲਾਈਜੇਸ਼ਨ ਵਾਲੇ ਪਰਮਾਣੂ ਰਹਿਤ ਹੋਣ ਦੇ ਵੱਲ ਨੂੰ ਕਦਮ ਵਧਾ ਰਹੇ ਨੇ ਜੀ। ਅਤੇ ਇਸੇ ਤਰ੍ਹਾਂ ਇੱਕ ਕੁਐਸਚਨ ਜਿਹੜਾ ਆ ਉਹ ਨਿਊਯਾਰਕ ਟਾਈਮ ਦੇ ਰਿਪੋਰਟਰ ਵਾਲਾ ਸੀ, ਨਿਊਯਾਰਕ ਟਾਈਮ ਦੇ ਰਿਪੋਰਟਰ ਨੇ ਕਿਹਾ ਵੀ ਪ੍ਰੈਜੀਡੈਂਟ ਟਰੰਪ ਨੂੰ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਜਿਹੜਾ ਨਿਊਯਾਰਕ ਟਾਈਮ ਆ ਇੱਕ ਤਰ੍ਹਾਂ ਨਾਲ ਜਿਹੜਾ ਫੇਲ ਹੋ ਰਿਹਾ ਨਿਊਜ਼ ਪੇਪਰ ਆ, ਜਦੋਂ ਕਿ ਜਿਹੜਾ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਆ, ਅਤੇ ਤੁਸੀਂ ਕੀ ਕਹਿਣਾ ਚਾਹੋਗੇ? ਅਤੇ ਪ੍ਰੈਜੀਡੈਂਟ ਟਰੰਪ ਨੇ ਉਹਨੂੰ ਕਿਹਾ ਵੀ ਤੈਨੂੰ ਮੇਰਾ ਥੈਂਕ ਯੂ ਕਰਨਾ ਚਾਹੀਦਾ ਵੀ ਮੈਂ ਤੈਨੂੰ ਐਜ਼ ਏ ਨਿਊਯਾਰਕ ਟਾਈਮ ਦਾ ਰਿਪੋਰਟਰ ਹੋਣ ਦੇ ਕਰਕੇ ਵੀ ਤੇਰਾ ਜਿਹੜਾ ਕੁਐਸਚਨ ਆ ਉਹ ਲੈ ਰਿਹਾ ਹੈਗਾ ਆ, ਕਈ ਵਾਰੀ ਹੰਕਾਰ ਵੀ ਜਿਹੜਾ ਜ਼ਿਆਦਾ ਚਾਹੁੰਦੇ ਨੇ ਜੀ ਜੀ ਬਿਲਕੁਲ। ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਇਰਾਨ ਦੀ ਗੱਲ ਕਰਦੇ ਸੀ, ਕਹਿੰਦੇ ਭਈ ਜਿਹੜਾ ਪ੍ਰੈਜੀਡੈਂਟ ਟਰੰਪ ਆ ਉਹਨਾਂ ਨੇ ਜਿਹੜਾ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਆ ਉਹਦੇ ਉੱਤੇ ਹੁਣ ਪੂਰੀ ਤਰ੍ਹਾਂ ਦੇ ਨਾਲ ਪ੍ਰੈਸ਼ਰ ਪਾਇਆ ਹੋਇਆ ਹੈਗਾ ਆ ਨਾਫਟਾ ਦੇ ਰਿਲੇਟਡ, ਕਿਉਂਕਿ ਮੈਕਸੀਕੋ ਦੇ ਨਾਲ ਆਲਰੇਡੀ ਡੀਲ ਹੋ ਚੁੱਕੀ ਆ ਅਤੇ ਵਾਈਟ ਹਾਊਸ ਕਹਿ ਰਿਹਾ ਵੀ ਜੇ ਸਾਡੀ ਕੈਨੇਡਾ ਨਾਲ ਨਹੀਂ ਗੱਲਬਾਤ ਹੁੰਦੀ ਤਾਂ ਅਸੀਂ ਬਿਲਕੁਲ ਜਿਹੜਾ ਆ ਮੈਕਸੀਕੋ ਦੇ ਨਾਲ ਜਿਹੜੀ ਨਾਫਟਾ ਆ ਉਹ ਐਗਰੀਮੈਂਟ ਸਾਈਨ ਕਰ ਲਾਂਗੇ ਬਿਨਾਂ ਕੈਨੇਡਾ ਨੂੰ ਇਨਵੋਲਵ ਕੀਤਿਆਂ ਨੂੰ। ਬਿਲਕੁਲ, ਅਤੇ ਨਾਲ ਹੀ ਹਰਜੋਤ ਸਿੰਘ ਜੀ ਕੱਲ੍ਹ ਇਹ ਵੀ ਖਬਰ ਆ ਰਹੀ ਸੀ ਵੀ ਰਾਸ਼ਟਰਪਤੀ ਟਰੰਪ ਨੇ ਜਸਟਿਨ ਟਰੂਡੋ ਦੀ 1-on-1 ਮੀਟਿੰਗ ਨੂੰ ਨਕਾਰ ਦਿੱਤਾ, ਉਹਨਾਂ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ ਆ। ਸੋ ਇਸ ਦਾ ਜਿਹੜਾ ਕਾਫੀ ਅਸਰ ਜਿਹੜਾ ਆ ਇਹ ਨਾਫਟਾ ਦੀ ਗੱਲਬਾਤ ਆ ਉਸ ਉੱਤੇ ਡੈਫੀਨੇਟਲੀ ਹਰਜੋਤ ਸਿੰਘ ਜੀ ਪਊਗਾ। ਅਤੇ ਇਹੀ ਨਹੀਂ ਹਰਜੋਤ ਸਿੰਘ ਜੀ, ਜਿਹੜੇ ਰਾਸ਼ਟਰਪਤੀ ਟਰੰਪ ਅਤੇ ਟਰੰਪ ਪ੍ਰਸ਼ਾਸਨ ਆ ਉਹਨਾਂ ਨੇ ਇਹ ਵੀ ਦੱਸਿਆ ਸੀਗਾ ਵੀ ਜਿਹੜਾ ਤੁਹਾਡਾ ਨਾਫਟਾ ਦੇ ਲਈ ਨੈਗੋਸ਼ੀਏਟਰ ਆ ਉਹ ਸਾਨੂੰ ਪਸੰਦ ਨਹੀਂ ਆ, ਵੀ ਤੁਸੀਂ ਕੋਈ ਹੋਰ ਬੰਦਾ ਇੱਕ ਹਿਸਾਬ ਦੇ ਨਾਲ ਕਹ ਲਓ, ਇਹਦਾ ਮਤਲਬ ਇਹ ਆ ਵੀ ਕੈਨੇਡਾ ਦੇ ਵਿੱਚ ਉਸਦੀ ਬੱਲੇ ਬੱਲੇ ਹੋਊਗੀ ਵੀ ਉਹ ਵੀ ਆਪਣੀ ਥਾਂ ਦੇ ਉੱਤੇ ਜਿਹੜਾ ਪੂਰਾ ਅੜਿਆ ਆ ਅੜਿਆ ਜਾਂ ਅੜੀ ਜਿਹੜੀ ਫੋਰਨ ਮਿਨਿਸਟਰ ਸੀਗੀ ਵੀ ਉਹ ਵੀ ਆਪਣੀ ਗੱਲ ਤੋਂ ਟਸ ਤੋਂ ਮਸ ਨਹੀਂ ਹੋ ਰਹੀ। ਸੋ ਹਰ ਇੱਕ ਮੁਲਕ ਵਾਲਾ ਜਿਹੜਾ ਚਾਹੁੰਦਾ ਆ ਵੀ ਗੱਲ ਜਿਹੜੀ ਉਹਨਾਂ ਦੀ ਹੋਈ ਜਿਹੜੀ ਆ ਉਹ ਮੰਨੀ ਜਾਵੇ, ਪਰ ਸਮਝੌਤਾ ਤਾਂ ਵਿਚਕਾਰ ਦੋਨਾਂ ਨੂੰ ਹੀ ਜਿਹੜੇ ਕੁਛ ਕੁਛ ਕਦਮ ਚਲਾ ਕੇ ਜਿਹੜਾ ਆ ਤੁਰ ਕੇ ਵਿਚਕਾਰ ਵਾਲੇ ਪਾਸੇ ਨੂੰ ਆਉਣਾ ਪੈਂਦਾ ਆ। ਸੋ ਇਹ ਵੀ ਜਿਹੜੀ ਇੱਕ ਕਾਫੀ ਇਸ ਟਾਈਮ ਵੱਡਾ ਮਸਲਾ ਜਿਹੜਾ ਅਮਰੀਕਾ ਅਤੇ ਕੈਨੇਡਾ ਦੇ ਸੰਬੰਧਾਂ ਨੂੰ ਲੈ ਕੇ ਜਿਹੜਾ ਆ ਉਹ ਬਣਿਆ ਪਿਆ ਆ। ਬਿਲਕੁਲ, ਇਹ ਕੈਨੇਡਾ ਨੂੰ ਬਹੁਤ ਜ਼ਿਆਦਾ ਹਿੱਟ ਕਰੂਗਾ, ਕਿਉਂਕਿ ਕਹਿੰਦੇ ਵੀ ਇਹ ਸ਼ੁੱਕਰਵਾਰੀ ਹੈਗਾ ਆ ਜਦ ਤੱਕ ਜਿਹੜਾ ਆ ਵਾਈਟ ਹਾਊਸ ਨੇ ਇਹ ਜਿਹੜਾ ਕਾਂਗਰਸ ਨੂੰ ਸੈਂਡ ਕਰਨਾ ਹੈਗਾ ਆ ਐਗਰੀਮੈਂਟ ਦੇ ਬਾਰੇ, ਕਿਉਂਕਿ ਜਿਹੜੀ ਲਾਸਟ ਡੇਟ ਹੈਗੀ ਆ ਡੀਲ ਬਣਾਉਣ ਦੀ, ਮੈਕਸੀਕੋ ਦੇ ਪ੍ਰੈਜੀਡੈਂਟ ਕਹਿੰਦੇ ਐਨੋਰਿਕ ਪੀਨਾ ਨੀਟੋ ਨੇ ਲੀਵ ਕਰ ਜਾਣਾ ਦਸੰਬਰ 1 ਨੂੰ, ਅਤੇ ਲਾਸਟ ਡੇਟ ਇਹਨਾਂ ਨੇ ਅਕਤੂਬਰ 1 ਰੱਖੀ ਆ। ਉਹ ਤੋਂ ਬਾਅਦ 60 ਦਿਨ ਜਿਹੜੇ ਆ ਕਾਂਗਰਸ ਦੇ ਕੋਲ ਹੈਗੇ ਆ ਉਹਦੇ ਉੱਤੇ ਵਰਕਆਊਟ ਕਰਨ ਦੇ ਲਈ। ਸੋ ਵਾਈਟ ਹਾਊਸ ਵੱਲੋਂ ਇਹ ਇੱਕ ਤਰ੍ਹਾਂ ਨਾਲ ਇੰਡੀਕੇਸ਼ਨ ਆ ਰਹੀ ਆ ਵੀ ਕੈਨੇਡਾ ਨੂੰ ਛੱਡ ਕੇ ਜਿਹੜਾ ਆ ਨੈਫਟਾ ਦਾ ਐਗਰੀਮੈਂਟ ਮੈਕਸੀਕੋ ਨਾਲ ਹੋਇਆ, ਸ਼ਾਇਦ ਉਹਨੂੰ ਹੀ ਉਹ ਅੱਗੇ ਕਾਂਗਰਸ ਨੂੰ ਪੇਸ਼ ਕਰ ਦੇਣ। ਬਿਲਕੁਲ, ਸੋ ਇਹਦਾ ਮਤਲਬ ਇਕੱਲਾ US ਮੈਕਸੀਕੋ ਟ੍ਰੇਡ ਐਗਰੀਮੈਂਟ ਹੀ ਜਿਹੜਾ ਆ ਬਾਅਦ ਦੇ ਵਿੱਚ ਬਣ ਜੂਗਾ, ਕਿਉਂਕਿ ਨੌਰਥ ਅਮਰੀਕਾ ਵਿੱਚ ਤਾਂ ਕਾਫੀ ਮੁਲਕ ਆ ਜਾਂਦੇ ਆ, ਪਰ ਇਹਨਾਂ ਨੇ ਦੋਨਾਂ ਨੂੰ ਹੀ ਜਿਹੜਾ ਉਹ ਬਣ ਕੇ ਜਿਹੜਾ ਰਹਿ ਜੂਗਾ ਇੱਕ ਹਿਸਾਬ ਦੇ ਨਾਲ
ਬਾਈਲੈਟਰਲ ਟਾਈਜ਼ ਹੀ ਜਿਹੜੀਆਂ ਉਹ ਰਹਿਣਗੀਆਂ ਅਤੇ ਕੈਨੇਡਾ ਕਿਤੇ ਨਾ ਕਿਤੇ ਅਲੱਗ ਥਲੱਗ ਇਸ ਦੇ ਵਿੱਚ ਜ਼ਰੂਰ ਰਹੇਗਾ। ਚਾਹੇ ਜੋ ਮਰਜ਼ੀ ਹੋਵੇ, ਕੈਨੇਡਾ ਬਹੁਤ ਜ਼ਿਆਦਾ ਜਿਹੜਾ ਆਪਣਾ ਐਕਸਪੋਰਟ ਆ ਅਮੈਰੀਕਾ ਨੂੰ ਘੱਲਦਾ ਆ ਅਤੇ ਬਹੁਤ ਵੱਡੇ ਪੈਮਾਨੇ ਦੇ ਉੱਤੇ ਜਿਹੜੇ ਤਰੀਕੇ ਦੇ ਨਾਲ ਇਕਨੋਮਿਕ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ ਅਮਰੀਕਾ ਦੇ ਉੱਤੇ ਨਿਰਭਰ ਵੀ ਆ, ਕਿਉਂਕਿ ਉਹਨਾਂ ਦਾ ਬਹੁਤ ਸਾਰਾ ਉਤਪਾਦ ਅਮਰੀਕਾ ਦੇ ਵਿੱਚ ਵਿਕਦਾ ਵੀ ਆ। ਅਤੇ ਸੋ ਚਾਹੇ ਉਹ ਕਿਸਾਨ ਹੋਵੇ, ਚਾਹੇ ਉਹ ਬਿਲਡਰ ਹੋਵੇ, ਚਾਹੇ ਉਹ ਕੁਛ ਵੀ ਹੋਵੇ, ਛੋਟੇ ਤੋਂ ਛੋਟੇ ਤੋਂ ਵੱਡੇ ਤੋਂ ਵੱਡੇ ਜਿਹੜੇ ਲੋਕਾਂ ਤੱਕ ਬਹੁਤ ਸਾਰੀਆਂ ਫੈਕਟਰੀਆਂ ਆ ਜਿਹੜੀਆਂ ਆ ਉਹ ਉਤਪਾਦ ਇੱਦਾਂ ਦਾ ਬਣਾਉਂਦੀਆਂ ਜਿਹੜੀਆਂ ਕੈਨੇਡਾ ਤੋਂ ਅਮੈਰੀਕਾ ਨੂੰ ਜਾਂ ਹੋਰ ਪਾਸੇ ਨੂੰ ਜਿਹੜਾ ਉਹ ਜਾਂਦਾ ਆ। ਸੋ ਕਾਫੀ ਜ਼ਿਆਦਾ ਇੱਕ ਚਿੰਤਾ ਦਾ ਵਿਸ਼ਾ ਵੀ ਜਿਹੜਾ ਉੱਥੇ ਬਣਿਆ ਆ। ਉੱਤੋਂ ਉੱਥੇ ਜਨਰਲ ਇਲੈਕਸ਼ਨ ਦੇ ਜਿਹੜੇ ਦਿਨ ਆ ਉਹ ਵੀ ਨਜ਼ਦੀਕ ਜਿਹੜੇ ਆ ਰਹੇ ਨੇ। ਸੋ ਲੈਟਸ ਸੀ ਜਿਹੜਾ ਆ ਉਹ ਕੀ ਬਣਦਾ ਆ, ਕੀ ਉਹ ਸਖਤ ਸਟੈਂਡ ਰੱਖ ਕੇ ਇਹ ਲੋਕਾਂ ਨੂੰ ਜਿਹੜੇ ਉਹ ਦੱਸ ਸਕਣਗੇ ਵੀ ਅਸੀਂ ਦੇਖੋ ਆਪਣੇ ਜਿਹੜੇ ਆ ਚੀਜ਼ ਤੋਂ ਜਿਹੜਾ ਪਰੇ ਨਹੀਂ ਹਟੇ, ਪਰ ਆਪਾਂ ਨੂੰ ਸਟਰੋਂਗ ਰਹਿਣਾ ਪੈਣਾ ਹੈ। ਜਿੱਦਾਂ ਰਾਸ਼ਟਰਪਤੀ ਟਰੰਪ ਅਕਸਰ ਇੱਥੇ ਆਪਣੇ ਲੋਕਾਂ ਨੂੰ ਕਹਿੰਦੇ ਨੇ ਵੀ ਆਪਾਂ ਨੂੰ ਵੀ ਸਾਰਾ ਕੁਛ ਇਨ ਅਮੈਰੀਕਾ ਫਸਟ ਕਰਕੇ ਆ, ਕੀ ਉਹ ਕੈਨੇਡਾ ਫਸਟ ਵਾਲਾ ਜਿਹੜਾ ਨਾਰਾ ਉੱਥੇ ਲਾਉਣਗੇ, ਇਹ ਕਾਫੀ ਦੇਖਣ ਵਾਲੀਆਂ ਗੱਲਾਂ ਰਹਿਣਗੀਆਂ। ਬਿਲਕੁਲ। ਸੋ ਕੈਨੇਡਾ ਅਤੇ ਮੈਕਸੀਕੋ ਕਹਿੰਦੇ ਵਨ ਆਫ ਦਾ ਬਿਗੈਸਟ ਜਿਹੜੇ ਟ੍ਰੇਡਿੰਗ ਪਾਰਟਨਰਸ ਹੈਗੇ ਆ ਯੂ ਐੱਸ ਦੇ ਨਾਲ, ਅਤੇ ਜਿਹੜੀ ਕੈਨੇਡਾ ਦੇ ਉੱਤੋਂ ਕਹਿੰਦੇ ਪਈ, ਕੈਨੇਡਾ ਜਿਹੜਾ ਵਨ ਆਫ ਦਾ ਲਾਰਜੈਸਟ ਐਕਸਪੋਰਟਰ ਹੈਗਾ ਆ ਵਰਲਡ ਦੇ ਵਿੱਚ ਯੂ ਐੱਸ ਦੇ ਲਈ, ਖਾਸ ਕਰਕੇ ਵਹੀਕਲਸ, ਮਸ਼ੀਨਰੀ ਅਤੇ ਐਗਰੀਕਲਚਰ ਪ੍ਰੋਡਕਟਸ ਦੇ ਲਈ। ਇਹਦੇ ਸੰਬੰਧ ਦੇ ਵਿੱਚ ਜਿਹੜੇ ਯੂ ਐੱਸ ਚੈਂਬਰ ਆਫ ਕਮਰਸ ਆ ਉਹ ਕਹਿੰਦੇ ਆ ਵੀ ਜੇ ਕੈਨੇਡਾ ਨੂੰ ਆਪਾਂ ਸਾਈਡ ਲਾਈਨ ਲਾਉਂਦੇ ਹਾਂ ਤਾਂ ਇਹ ਸਹੀ ਨਹੀਂ ਹੈਗਾ। ਸੋ ਬਿਜ਼ਨਸ ਵਾਲੇ ਜਿਹੜੇ ਆ ਉਹ ਵੀ ਕਾਫੀ ਜਿਹੜੇ ਅਪਸੈਟ ਨਜ਼ਰ ਆ ਰਹੇ ਲੱਗਦੇ ਹੈਗੇ ਆ, ਪਰ ਦੇਖੋ ਕੀ ਬਣਦਾ ਹੈ ਆਉਣ ਵਾਲੇ ਸਮੇਂ 'ਚ। ਜੀ ਜੀ ਬਿਲਕੁਲ। ਅਤੇ ਹਰਜੋਤ ਸਿੰਘ ਜੀ, ਸਮਾਂ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਆਪਾਂ ਵਾਪਸ ਆਉਂਦੇ ਹਾਂ ਅਤੇ ਗੱਲਬਾਤ ਜਿਹੜਾ ਖਬਰਾਂ ਦਾ ਸਿਲਸਿਲਾ ਇੱਦਾਂ ਹੀ ਜਾਰੀ ਰਹੇਗਾ। ਉਹ ਕਿੱਥੇ ਰਹਿ ਗਏ ਤੁਸੀਂ? ਮੈਂ ਕਾਦਾ ਉਡੀਕੀ ਜਾਂਦਾ ਤੁਹਾਨੂੰ। ਆਹ ਲਓ ਸਾਰਾ ਸਮਾਨ। ਇੰਨਾ ਸਾਰਾ ਸਮਾਨ? ਹੋਰ ਕੀ, ਹੁਣ ਮੈਂ ਸਾਰੀਆਂ ਕੁੜਤੀਆਂ ਵੀ ਲੈ ਆਈਆਂ, ਤੁਹਾਡੀਆਂ ਪੱਗਾਂ ਵੀ ਆ ਗਈਆਂ, ਮੁੰਡੇ ਦੀ ਸ਼ੇਰਵਾਨੀ ਵੀ ਲੈ ਆਈਆਂ ਤੇ ਰੁਮਾਲਾ ਸਾਹਿਬ ਵੀ ਲੈ ਆਈਆਂ, ਤੇ ਨਾਲੇ ਮੈਂ ਇੱਕ ਸਲਾਹ ਕਰਨੀ ਸੀ ਤੁਹਾਡੇ ਨਾਲ। ਹੁਣ ਆਪਣਾ ਗੋਲਡ ਖਰੀਦਣ ਵਾਲਾ ਹੀ ਰਹਿ ਗਿਆ ਤੇ ਕੱਲ ਤੁਸੀਂ ਮੇਰੇ ਨਾਲ ਚੱਲਿਓ। ਕਿੱਥੋਂ ਲੈਣਾ ਉਹ? ਬੱਗਾ ਪੈਲਸ ਤੋਂ ਹੀ, ਉਹਨਾਂ ਕੋਲ ਬਹੁਤ ਵਧੀਆ ਵੈਰਾਇਟੀ ਹੈ। ਅੱਛਾ। ਹਾਂ, ਆਪਾਂ ਉੱਥੋਂ ਸੋਨਾ ਵੀ ਖਰੀਦ ਸਕਦੇ ਹਾਂ ਤੇ ਨਾਲੇ ਜੇ ਕੱਲ ਨੂੰ ਲੋੜ ਪੈ ਜਾਏ ਤਾਂ ਸੋਨੇ ਦੇ ਬਦਲੇ ਕੈਸ਼ ਵੀ ਲੈ ਸਕਦੇ ਹਾਂ। ਲੈ ਆ ਤਾਂ ਬਹੁਤ ਵਧੀਆ। ਬੱਗਾ ਪੈਲਸ, ਤੁਹਾਡੀਆਂ ਬਹੁਤ ਸਾਰੀਆਂ ਲੋੜਾਂ ਲਈ ਇੱਕੋ ਥਾਂ। ਬੱਗਾ ਪੈਲਸ, 6818 ਫਲੋਰਿਨ ਰੋਡ, ਸੈਕਰਾਮੈਂਟੋ। ਹੋਰ ਜਾਣਕਾਰੀ ਲਈ ਰੋਹਿਤ ਜੀ ਨੂੰ ਕਾਲ ਕਰੋ 9163931872, 916-393-1872। ਮੁਸੀਬਤਾਂ ਕਦੇ ਵੀ ਦੱਸ ਕੇ ਨਹੀਂ ਆਉਂਦੀਆਂ, ਇਸ ਲਈ ਖਾਲਸਾ ਇੰਸ਼ੋਰੈਂਸ ਏਜੰਸੀ ਦੇ ਲਾਈਫ ਇੰਸ਼ੋਰੈਂਸ ਪਲਾਨਸ। ਲਾਈਫ ਦੇ ਵਿੱਚ ਮੁਸੀਬਤਾਂ ਲਈ ਹਮੇਸ਼ਾ ਰਵੋ ਤਿਆਰ। ਖਾਲਸਾ ਇੰਸ਼ੋਰੈਂਸ ਏਜੰਸੀ, 408-272-2500। BJ's Gear, ਪਿਛਲੇ 28 ਸਾਲਾਂ ਤੋਂ ਸੇਮ ਜਗ੍ਹਾ ਦੇ ਉੱਤੇ 501 ਗਲਾਈਡ ਐਵੀਨਿਊ ਵੈਸਟ ਸੈਕਰਾਮੈਂਟੋ ਵਿਖੇ ਟਰੱਕ ਟ੍ਰੇਲਰੀ ਰਿਪੇਅਰ ਕਰ ਰਹੇ ਹਨ। ਇਹਨਾਂ ਦੇ ਕੋਲੋਂ 2012 ਦੇ ਵੋਲਵੋ ਟਰੱਕ ਸੇਲ ਤੇ ਲੱਗੇ ਹਨ। ਇਹ ਇੱਕ ਕੰਪਲੀਟ ਗੇਅਰ ਸ਼ਾਪ ਹੈ। ਹਰ ਤਰ੍ਹਾਂ ਦੀ ਟ੍ਰਾਂਸਮਿਸ਼ਨ 5-18 ਰੀਬਿਲਟ ਲੈ ਸਕਦੇ ਹੋ। ਰੋਕਵੈਲ ਈਟਨ ਸਪਾਈਸਰ ਦੇ ਰੀਅਰ ਐਂਡ ਰੀਬਿਲਡ ਵੀ ਮਿਲਦੇ ਹਨ। ਹਰ ਤਰ੍ਹਾਂ ਦਾ ਯੂਜ਼ਡ ਟਰੱਕ ਪਾਰਟ ਇਹਨਾਂ ਦੇ ਕੋਲ ਮੌਜੂਦ ਹੈ। ਇੰਜਨ, ਰੇਡੀਏਟਰ, ਹੁੱਡ, ਡਿਫਰੈਂਸ਼ੀਅਲ, ਸਲਾਈਡਰ, ਡਰਾਈਵ ਲਾਈਨ, ਐਕਸਲ ਸ਼ਾਫਟ, ਫਿਊਲ ਟੈਂਕ, ਇਹ ਹਰ ਇੱਕ ਚੀਜ਼ ਇਹਨਾਂ ਦੇ ਕੋਲੋਂ ਤੁਸੀਂ ਲੈ ਸਕਦੇ ਹੋ ਤੇ ਹਮੇਸ਼ਾ ਸਟਾਕ ਦੇ ਵਿੱਚ ਹੁੰਦੀ ਹੈ। ਤੁਸੀਂ ਵੀ ਟਰੱਕ ਜਾਂ ਟ੍ਰੇਲਰ ਦਾ ਕੋਈ ਪਾਰਟ ਲੈਣਾ ਹੈ ਤਾਂ ਹਮੇਸ਼ਾ ਯਾਦ ਰੱਖੋ, ਵੈਸਟ ਸੈਕਰਾਮੈਂਟੋ ਵਾਲੇ BJ's ਗੇਅਰਸ, ਨੰਬਰ 916-372-3518, 916-372-3518, ਸੈਕਰਾਮੈਂਟੋ ਅਤੇ ਉਸਦੇ ਨਜ਼ਦੀਕੀ ਇਲਾਕਿਆਂ ਦੇ ਵਿੱਚ 24-hour ਟੋਇੰਗ ਅਵੇਲੇਬਲ। ਇਸ ਮਹੀਨੇ ਦੇ ਸਪੈਸ਼ਲ, ਕਿਸੇ ਵੀ ਤਰ੍ਹਾਂ ਦੀ ਟ੍ਰਾਂਸਮਿਸ਼ਨ $2500 ਪਲੱਸ ਟੈਕਸ। ਗੁਰੀ, ਅੱਜ ਮੇਰਾ ਘਰੇ ਖਾਣਾ ਖਾਣ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ। ਚੱਲ ਫੇਰ ਕਿਤੋਂ ਬਾਹਰੋਂ ਖਾਣਾ ਖਾ ਆਉਂਦੇ ਆ। ਮੇਰਾ ਅੱਜ ਚਾਟ ਖਾਣ ਨੂੰ ਦਿਲ ਕਰਦਾ ਹੈ, ਨਾਲੇ ਛੋਲੇ ਭਟੂਰੇ। ਦੱਸ ਫੇਰ ਕਿੱਥੇ ਖਾਣਾ ਖਾਣ ਜਾਣਾ? ਆਪਾਂ ਚੱਲਦੇ ਆ ਬੰਬੇ ਕੁਜ਼ੀਨ ਅਤੇ ਇੰਡੀਅਨ ਸਵੀਟਸ। ਬੰਬੇ ਕੁਜ਼ੀਨ ਅਤੇ ਇੰਡੀਅਨ ਸਵੀਟਸ, ਜਿੱਥੇ ਕਿ ਤੁਸੀਂ ਵੈਜ ਨਾਨ ਵੈਜ ਖਾਣਾ ਵੀ ਖਾ ਸਕਦੇ ਹੋ, ਛੋਲੇ ਭਟੂਰੇ ਵੀ ਖਾ ਸਕਦੇ ਹੋ ਤੇ ਖਾ ਸਕਦੇ ਹੋ ਹਰ ਇੱਕ ਤਰ੍ਹਾਂ ਦੀ ਚਾਟ, ਅਤੇ ਵਿਆਹ ਸ਼ਾਦੀ ਵਾਸਤੇ ਭਾਜੀ ਵੀ ਬਣਾਉਂਦੇ ਹਨ। 50 ਬੰਦਿਆਂ ਦੇ ਬੈਠ ਕੇ ਖਾਣ ਦੀ ਜਗ੍ਹਾ ਵੀ ਹੈ ਅਤੇ ਫੂਡ ਨੂੰ ਟੂ ਗੋ ਵੀ ਕਰ ਸਕਦੇ ਹੋ, ਤੇ ਆਉਂਦੇ ਆਉਂਦੇ ਆਪਾਂ ਮੰਮੀ ਹੁਣਾਂ ਵਾਸਤੇ ਮਠਿਆਈਆਂ ਵੀ ਲੈ ਆਵਾਂਗੇ। ਬੰਬੇ ਕੁਜ਼ੀਨ ਅਤੇ ਇੰਡੀਅਨ ਸਵੀਟ, 7452 ਫੁੱਟ ਹਿੱਲ ਬੁਲੇਵਾਰਡ, ਰੋਜ਼ਵਿਲ, ਅਤੇ ਇਹਨਾਂ ਦੀ ਨਵੀਂ ਬ੍ਰਾਂਚ 1013 ਰੈਲੀਸ ਸਟਰੀਟ ਫੋਲਸਮ ਦੀ ਗ੍ਰੈਂਡ ਓਪਨਿੰਗ ਵੀ ਹੋ ਚੁੱਕੀ ਹੈ। ਵਧੇਰੇ ਜਾਣਕਾਰੀ ਲਈ
ਲਈ ਗੱਲ ਕਰ ਸਕਦੇ ਹੋ 248-228-4580 248-228-4580 ਅਤੇ ਇਹਨਾਂ ਨੂੰ ਕਿਚਨ ਵਿੱਚ ਹੈਲਪਰ ਦੀ ਵੀ ਜ਼ਰੂਰਤ ਹੈ। ਚੱਲ ਫਿਰ ਚੱਲੀਏ ਬੰਬੇ ਕੁਜ਼ੀਨ ਐਂਡ ਇੰਡੀਅਨ ਸਵੀਟਸ ਤੇ। ਗੁੱਡੀ ਦੇ ਵਿਆਹ ਦੀਆਂ ਤਿਆਰੀਆਂ ਸਾਰੀਆਂ ਹੋ ਗਈਆਂ ਨੇ, ਬਟ ਜਿਊਲਰੀ ਕਿੱਥੋਂ ਬਣਵਾਈਏ? ਕਿਉਂਕਿ ਕੌਣ ਇੰਨਾ ਭਰੋਸੇਮੰਦ ਜਿਊਲਰੀ ਸਟੋਰ ਹੈ ਜਿੱਥੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਜਾਵੇ? ਗਹਿਣੇ ਹੋਣ ਵੀ ਪਿਓਰ ਕੁਆਲਿਟੀ ਦੇ ਤੇ ਹੋਣ ਵੀ ਲੇਟੈਸਟ ਡਿਜ਼ਾਈਨ ਵਾਲੇ। ਤੂੰ ਫਿਕਰ ਨਾ ਕਰ, ਅਮਰੀਕਾ ਦਾ ਇੱਕੋ ਇੱਕ ਸਭ ਤੋਂ ਪਹਿਲਾ ਤੇ ਸਭ ਤੋਂ ਭਰੋਸੇਮੰਦ ਨਾਮ ਜੀਨਾ ਜਵੈਲਰਸ। ਜੀਨਾ ਦਾ ਸ਼ੋਰੂਮ ਸੋਨੇ ਚਾਂਦੀ ਤੇ ਡਾਇਮੰਡ ਜਵੈਲਰੀ ਨਾਲ ਭਰਿਆ ਪਿਆ ਹੈ। 22 ਕੈਰੇਟ ਦੇ ਔਰਤਾਂ, ਮਰਦਾਂ ਤੇ ਬੱਚਿਆਂ ਦੇ ਗਹਿਣਿਆਂ ਦੀ ਲੇਟੈਸਟ ਵੈਰਾਇਟੀ ਹੈ ਉਹਨਾਂ ਕੋਲ। ਕੁੰਦਨ, ਡਾਇਮੰਡ ਤੇ ਪੋਲਕੀ ਸੈਟਸ ਵੀ ਅਵੇਲੇਬਲ ਨੇ। ਤੂੰ ਦੇਖੀ ਸਾਡੀ ਗੁੱਡੀ ਦੇ ਗਹਿਣੇ ਵੇਖ ਕੇ ਲੋਕ ਵੇਖਦੇ ਰਹਿ ਜਾਣਗੇ, ਨਾਲੇ ਉਹ ਕੰਪਿਊਟਰਾਈਜ਼ਡ ਮਸ਼ੀਨ ਨਾਲ ਚੈੱਕ ਕਰਕੇ ਬਿਲਕੁਲ ਪਿਓਰ ਸੋਨਾ ਦਿੰਦੇ ਨੇ। ਚੀਨਾ ਜਵੈਲਰਸ, ਜਿੱਥੋਂ ਤੁਸੀਂ ਹੋਲਸੇਲ ਪ੍ਰਾਈਸ ਤੇ ਸੋਨੇ ਦੇ ਬਿਸਕਿਟ ਵੇਚ ਜਾਂ ਖਰੀਦ ਵੀ ਸਕਦੇ ਹੋ, ਨਾਲੇ ਪੁਰਾਣਾ ਸੋਨਾ ਗਹਿਣੇ ਰੱਖ ਕੇ ਲੋਨ ਵੀ ਲੈ ਸਕਦੇ ਹੋ, ਤਾਂ ਫਿਰ ਗਹਿਣੇ ਤਾਂ ਅਸੀਂ ਉੱਥੋਂ ਹੀ ਬਣਵਾਵਾਂਗੇ। ਚੀਨਾ ਜਵੈਲਰਸ ਤੋਂ ਤੁਸੀਂ ਵੀ ਅੱਜ ਹੀ ਆਓ। ਚੀਨਾ ਜਵੈਲਰਸ, 7454 ਟੋਕਟਨ ਬੁਲੇਵਰਡ, ਸੈਕਰਮੈਂਟੋ। ਫੋਨ ਨੰਬਰ 916-956-3094, 9165630-94। ਭਾਜੀ ਨਵੇਂ ਟਰੱਕ ਦੀਆਂ ਮੁਬਾਰਕਾਂ, ਬੜਾ ਸ਼ਾਨਦਾਰ ਆ। ਬਸ ਜੀ, ਕੱਲ ਹੀ ਕੈਲੀਫੋਰਨੀਆ ਟਰੱਕ ਐਂਡ ਟ੍ਰੇਲਰ ਸੇਲਸ ਸੈਲਮੇ ਵਾਲਿਆਂ ਤੋਂ ਲੈ ਕੇ ਆਂਦਾ। ਉਹਨਾਂ ਨੇ ਇੰਨੀ ਵਧੀਆ ਡੀਲ ਦਿੱਤੀ, ਮੇਰੇ ਕੋਲੋਂ ਨਾ ਹੀ ਨਹੀਂ ਹੋਈ। ਤੁਹਾਡੇ ਪੁਰਾਣੇ ਟਰੱਕ ਦਾ ਕੀ ਬਣਿਆ? ਉਹਨੂੰ ਤਾਂ ਮੈਂ ਵਧੀਆ ਕੀਮਤ ਤੇ ਟ੍ਰੇਡ ਕਰ ਲਿਆ। ਮੈਂ ਵੀ ਨਵਾਂ ਟਰੱਕ ਲੈਣ ਬਾਰੇ ਸੋਚ ਰਿਹਾ ਆ, ਜਦੋਂ ਦੀਆਂ ELDਆਂ ਲੱਗੀਆਂ ਆ ਡਰਾਈਵਰਾਂ ਦੀ ਤੇ ਕਮਾਈ ਨਹੀਂ ਹੁੰਦੀ। ਫੇਰ ਤਾਂ ਤੂੰ ਇਹਨਾਂ ਕੋਲ ਹੀ ਜਾ, ਇਹਨਾਂ ਕੋਲ ਟਰੱਕ ਐਂਡ ਟ੍ਰੇਲਰ ਦੀ ਬਹੁਤ ਵੱਡੀ ਇਨਵੈਂਟਰੀ ਆ, ਤੇ ਨਾਲੇ ਟਰੱਕ ਫੈਕਟਰੀ ਵਾਰੰਟੀ ਨਾਲ ਆਉਂਦੇ ਨੇ, ਕਿਉਂਕਿ ਇਹ ਟਰੱਕ ਬੈਂਕ ਜਾਂ ਆਕਸ਼ਨ ਤੋਂ ਨਹੀਂ ਲੈਂਦੇ। ਕੀ ਇਹਨਾਂ ਕੋਲ ਆਟੋਮੈਟਿਕ ਟਰੱਕ ਵੀ ਨੇ? ਓਏ ਬਹੁਤ ਨੇ, ਪਰ ਮੇਰਾ ਕ੍ਰੈਡਿਟ ਚੰਗਾ ਨਹੀਂ। ਉਹ ਫਿਕਰ ਨਾ ਕਰ, ਇਹਨਾਂ ਕੋਲ ਨੋ ਕ੍ਰੈਡਿਟ ਤੇ ਬੈਡ ਕ੍ਰੈਡਿਟ ਵਾਲਿਆਂ ਲਈ ਵੀ ਬਹੁਤ ਪ੍ਰੋਗਰਾਮ ਨੇ। ਹੋਰ ਡੀਲਰਾਂ ਵਾਂਗ $3,000-4,000 ਵਾਧੂ ਫੀਸਾਂ ਨਹੀਂ ਲਾਉਂਦੇ। ਫਿਰ ਤਾਂ ਮੈਂ ਕੱਲ ਹੀ ਜਾਣਾ ਆ। ਕੈਲੀਫੋਰਨੀਆ ਟਰੱਕ ਐਂਡ ਟ੍ਰੇਲਰ ਸੇਲਸ, 10604 ਈਸਟ ਮਾਊਂਟੇਨ ਵਿਊ, ਸਲਮਾ ਬਲੇਰੋ ਦੇ ਪਿੱਛੇ। ਹਫਤੇ ਦੇ 7 ਦਿਨ ਖੁੱਲੇ ਰਹਿੰਦੇ ਨੇ। ਹੋਰ ਜਾਣਕਾਰੀ ਲਈ ਕਾਲ ਨਵਪ੍ਰੀਤ ਸਿੰਘ ਜਾਂ ਅਮੀਰ ਕਬਾਨੀ 5599052166 5989051166। ਕੈਲੀਫੋਰਨੀਆ ਦੀਆਂ ਹਵਾਵਾਂ 'ਚ ਉੱਡ ਕੇ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਖਿਲਾਰਦਾ ਇੱਕੋ ਰੇਡੀਓ ਸਟੇਸ਼ਨ ਸਟੇਸ਼ਨ ਪੰਜਾਬੀ ਰੇਡੀਓ USA ਪੰਜਾਬੀ ਰੇਡੀਓ USA। ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਇੱਕ ਵਾਰੀ ਫਿਰ ਨਿੱਘੀ ਜੀ ਆਇਆਂ ਨੂੰ ਸਭ ਦਾ ਸਵਾਗਤ ਹੈ। ਸਰੋਤੇ ਪ੍ਰੋਗਰਾਮ ਅਪਡੇਟ ਅਮਰੀਕਾ 'ਚ ਹਰਜੋਤ ਸਿੰਘ ਜੀ ਆਇਆਂ ਨੂੰ ਸਵਾਗਤ ਹੈ ਜੀ। ਧੰਨਵਾਦ ਜੀ ਸਰੋਤਿਆਂ ਨੂੰ ਇੱਕ ਵਾਰੀ ਫਿਰ ਜੀ ਆਇਆਂ ਨੂੰ ਅਤੇ ਬਹੁਤ ਹੀ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅਗਲੀਆਂ ਜਿਹੜੀਆਂ ਖਬਰਾਂ ਉਸ ਦੇ ਵੱਲ ਜਿਹੜੀ ਆਪਾਂ ਨਜ਼ਰ ਬਣਾਉਂਦੇ ਹਾਂ, ਜਿਸ ਦੇ ਵਿੱਚ ਥੋੜ੍ਹੀਆਂ ਇਮੀਗ੍ਰੇਸ਼ਨ ਅਤੇ ਆਈਸ ਦੇ ਨਾਲ ਜੁੜੀਆਂ ਖਬਰਾਂ ਜਿਹੜੀਆਂ ਉਹ ਆਪਾਂ ਸਾਂਝੀਆਂ ਕਰਾਂਗੇ। ਆਈਸ ਨੇ ਹੁਣੇ ਹੁਣੇ ਰੀਸੈਂਟਲੀ ਅੱਧਾ ਘੰਟਾ ਪਹਿਲਾਂ ਦੀ ਜਿਹੜੀ ਇਹ ਖਬਰ ਜਿਹੜੀ ਹਰਜੋਤ ਸਿੰਘ ਜੀ ਆ ਰਹੀ ਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਵੀ ਜਿਹੜਾ LA ਦੇ ਵਿੱਚ ਇੱਕ ਏਰੀਆ ਓਪਰੇਸ਼ਨ ਉਹਨਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਕੀਤਾ, ਜਿਸ ਦੇ ਵਿੱਚ 150 ਹਿਰਾਸਤ ਦੇ ਵਿੱਚ ਜਿਹੜੇ ਲੋਕ ਆ ਉਹ ਲਏ ਗਏ ਨੇ। ਆਈਸ ਵਾਲਿਆਂ ਨੇ ਜਿਹੜੀ ਆ ਕਾਫੀ ਵੱਡੀ ਜਿਹੜੀ ਆ ਛਾਪੇਮਾਰੀ ਆ ਇਸ ਦੇ ਵਿੱਚ ਕੀਤੀ, ਅਤੇ ਕਹਿੰਦੇ ਵੀ ਆਈਸ ਦੇ ਕਹਿਣ ਮੁਤਾਬਕ ਜਿਹੜੇ ਇਹ 150 ਲੋਕ ਫੜੇ ਗਏ ਆ ਉਹਨਾਂ ਵਿੱਚੋਂ 90% ਲੋਕ ਅਜਿਹੇ ਸਨ ਜਿਨ੍ਹਾਂ ਦੀਆਂ ਕ੍ਰਿਮੀਨਲ ਕਨਵਿਕਸ਼ਨਸ ਜਿਹੜੀਆਂ ਉਹ ਰਹੀਆਂ ਸਨ। ਸੋ ਆਈਸ ਦੇ ਜਿਹੜੇ ਰਿਮੂਵਲ ਓਪਰੇਸ਼ਨਸ ਦੇ ਜਿਹੜੇ ਥੋਮਸ ਗਾਇਲਜ਼ ਹੈਗੇ ਨੇ ਡਾਇਰੈਕਟਰ ਨੇ, ਉਹਨਾਂ ਨੇ ਜਿਹੜਾ ਕਿਹਾ ਵੀ ਇਹ ਟਾਰਗੇਟਿਡ ਐਨਫੋਰਸਮੈਂਟ ਓਪਰੇਸ਼ਨ ਜਿਹੜਾ ਕੀਤਾ ਆ, ਅਤੇ ਵੈਸੇ ਸਾਡਾ ਮਕਸਦ ਗੋਲ ਸਾਡਾ ਇਹੀ ਆ ਵੀ ਲੋਕਾਂ ਦੀ ਪਬਲਿਕ ਸੇਫਟੀ ਜਿਹੜੀ ਆ ਉਹ ਬਣਾਉਣੀ, ਅਜਿਹੇ ਕ੍ਰਿਮੀਨਲਸ ਨੂੰ ਫੜ ਕੇ। ਸੋ ਅਤੇ ਨਾਲ ਹੀ ਹਰਜੋਤ ਸਿੰਘ ਜੀ ਆਈਸ ਨੇ ਇਹ ਵੀ ਦੱਸਿਆ ਵੀ ਜਿਹੜੇ ਇਹ 150 ਲੋਕ ਫੜੇ ਗਏ ਉਹਨਾਂ ਵਿੱਚੋਂ 40% ਅਜਿਹੇ ਲੋਕ ਸੀਗੇ ਜਿਨ੍ਹਾਂ ਨੂੰ ਜਿਹੜੀ ਸਟੇਟ ਪੁਲਿਸ ਆ ਜਾਂ ਉੱਥੋਂ ਦੀ ਲੋਕਲ ਪੁਲਿਸ ਆ ਉਹਨਾਂ ਨੇ ਜਿਹੜੀਆਂ ਕਨਵਿਕਸ਼ਨਸ ਉਹਨਾਂ ਦੇ ਉੱਤੇ ਹੋਈਆਂ ਸੀ ਪਰ ਉਸ ਤੋਂ ਬਾਵਜੂਦ ਜਿਹੜਾ ਆ ਉਹਨਾਂ ਨੂੰ ਛੱਡ ਦਿੱਤਾ ਸੀ, ਚਾਹੇ ਉਹ ਪਰੋਲ ਲੈ ਕੇ ਗਏ ਹੋਣ ਚਾਹੇ ਉਹ ਬੇਲ ਦੇ ਉੱਤੇ ਬਾਹਰ ਸੀਗੇ, ਪਰ ਉਹ ਕ੍ਰਿਮੀਨਲੀ ਕਨਵਿਕਟਡ ਬੰਦੇ ਸੀ ਅਤੇ 40% ਨੂੰ ਪੁਲਿਸ ਨੇ ਛੱਡ ਦਿੱਤਾ ਹੋਇਆ ਸੀ। ਅਤੇ ਇਨਫੈਕਟ ਕਹਿੰਦੇ ਉਹਨਾਂ 40% ਜਿਹੜੇ ਲੋਕ ਸੀਗੇ ਉਹਨਾਂ ਉੱਤੇ ਡਿਟੇਨਰ ਲੋਜ ਕੀਤੇ ਹੋਏ ਸੀ ਇਮੀਗ੍ਰੇਸ਼ਨ ਅਫੀਸ਼ਲਸ ਦੇ ਦੁਆਰਾ, ਇਸ ਦੇ ਬਾਵਜੂਦ ਵੀ ਉਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ। ਅਤੇ ਕਹਿੰਦੇ SB 54 ਜਿਹੜਾ ਸੈਨੇਟ ਬਿੱਲ 54 ਆ ਉਸਦਾ ਕਾਫੀ ਕ੍ਰਿਟੀਸਾਈਜ਼ ਜਿਹੜਾ ਹਮੇਸ਼ਾ ਆਈਸ ਵਾਲੇ ਕਰਦੇ ਆ ਕਿਉਂਕਿ ਉਹ ਰਿਸਟ੍ਰਿਕਟ ਕਰਦਾ ਲਾ ਇਨਫੋਰਸਮੈਂਟ
ਨੂੰ ਵੀ ਅਜਿਹੇ ਜਿਹੜੇ ਇੰਡੀਵਿਜੂਅਲਸ ਨੂੰ ਸਿਕਿਓਰ ਇਨਵਾਇਰਮੈਂਟ ਦੇ ਵਿੱਚ ਉਹਨਾਂ ਨੂੰ ਦੇਣ ਦੇ ਲਈ। ਅਤੇ ਕਹਿੰਦੇ ਵੀ ਕੰਮ ਤਾਂ ਵਧੀਆ ਤਾਂ ਹੋਣਾ ਸੀਗਾ ਵੀ ਜਦੋਂ ਉਹ ਹਿਰਾਸਤ ਦੇ ਵਿੱਚ ਹੀ ਸੀਗੇ, ਜੇਲ੍ਹ ਦੇ ਵਿੱਚ ਹੀ ਸੀਗੇ, ਅਤੇ ਟ੍ਰੇਨਰ ਅਸੀਂ ਲੌਜ ਕੀਤੇ ਸੀਗੇ ਵੀ ਸਾਨੂੰ ਉੱਥੋਂ ਹੀ ਉਹਨਾਂ ਦੀ ਜਿਹੜੇ ਕਹਿ ਲਓ ਵੀ ਹਿਰਾਸਤੀ ਜਿਹੜੀ ਆ ਸਾਡੇ ਵਾਲੇ ਪਾਸੇ ਕਰ ਦਿੰਦੇ, ਪਰ ਇਹਨਾਂ ਨੂੰ ਛੱਡਿਆ ਗਿਆ ਅਤੇ ਫਿਰ ਸਾਨੂੰ ਪਬਲਿਕ ਦੇ ਵਿੱਚ ਜਾ ਕੇ ਇਹ ਫੜਨੇ ਪੈਂਦੇ ਆ, ਅਤੇ ਇਹਦੇ ਕਰਕੇ ਸਾਡਾ ਨਾਮ ਵੀ ਜਿਹੜਾ ਉਹ ਬਦਨਾਮ ਹੁੰਦਾ ਆ। ਜੀ ਬਿਲਕੁਲ, ਉਹਨਾਂ 'ਚੋਂ ਕਈ ਬਹੁਤ ਸਾਰੇ ਜਿਹੜੇ ਕ੍ਰਿਮੀਨਲ ਵੀ ਸੀਗੇ, ਮਰਡਰ ਚਾਰਜ ਦੇ ਵਿੱਚ ਵੀ ਜਿਹੜੇ ਇਨਵੋਲਵ ਸੀਗੇ। ਸੋ ਇੱਕ ਤਰ੍ਹਾਂ ਨਾਲ ਜਿਸ ਤਰ੍ਹਾਂ ਹੁਣ ਦੇਖੋ ਵੀ ਗਰਮੀ ਦਾ ਮਾਹੌਲ ਘੱਟਦਾ ਜਾ ਰਿਹਾ ਆ, ਆਈਸ ਦੀ ਜ਼ਰੂਰਤ ਹੁੰਦੀ ਆ, ਪਰ ਆਈਸ ਵਾਲੇ ਜਿਹੜੇ ਆ ਉਹ ਠੰਡੇ ਨਹੀਂ ਪੈ ਰਹੇ ਹੈਗੇ। ਕੱਲ੍ਹ ਆਪਾਂ ਦੱਸਿਆ ਸੀ ਵੀ 80-82 ਦੇ ਕਰੀਬ ਜਿਹੜੇ ਆ ਵਿਸਕੌਨਸਨ ਸਟੇਟ ਦੇ ਵਿੱਚ ਅਰੈਸਟ ਕੀਤੇ ਆ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਵਾਲਿਆਂ ਨੇ, ਅਤੇ ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਕਿਸ ਤਰ੍ਹਾਂ ਲੋਸ ਏਂਜਲਸ ਏਰੀਏ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਵਾਲਿਆਂ ਨੇ 150 ਤੋਂ ਵੱਧ ਬੰਦਾ ਜਿਹੜਾ ਫੜਿਆ ਹੈਗਾ ਆ। ਬਿਲਕੁਲ, 157 ਜਿਹੜੇ ਟੋਟਲ ਜੀ 157 ਦੇ ਕਰੀਬ ਜਿਹੜੇ ਆ ਇਹ ਫੜੇ ਹੈਗੇ ਸੀਗੇ। ਇਹਨਾਂ ਨੇ LA, ਔਰੇਂਜ ਕਾਊਂਟੀ, ਸੈਨ ਬਰਨਾਡੀਨੋ, ਰਿਵਰ ਸਾਈਡ, ਸੈਂਟਾ ਬਾਰਬਰਾ, ਵੈਂਚੂਰਾ ਕਾਊਂਟੀਜ਼ ਦੇ ਵਿੱਚ ਛਾਪੇਮਾਰੀ ਜਿਹੜੀ ਕੀਤੀ ਸੀ। ਇਹਨਾਂ ਵਿੱਚ 5 ਔਰਤਾਂ ਵੀ ਜਿਹੜੀਆਂ ਆ ਉਹ ਫੜੀਆਂ ਆ। ਕੁੱਲ ਕਹਿੰਦੇ 157 'ਚੋਂ 129 ਜਿਹੜੇ ਆ ਉਹ ਮੈਕਸੀਕਨ ਨੈਸ਼ਨਲਸ ਜਿਹੜੇ ਆ ਉਹਨਾਂ ਨੇ ਫੜੇ ਹੋਏ ਨੇ। ਇਸੇ ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ 4 ਦਿਨਾਂ ਦੇ ਇੱਕ ਇਹਨਾਂ ਨੇ ਓਪਰੇਸ਼ਨ ਦੇ ਵਿੱਚ ਆਈਸ ਨੇ 212 ਬੰਦੇ ਆ ਇਸ ਇਲਾਕੇ ਦੇ ਵਿੱਚ ਹਿਰਾਸਤ ਦੇ ਵਿੱਚ ਲਏ ਸੀਗੇ। ਸੋ ਲਗਾਤਾਰ ਹਰਜੋਤ ਸਿੰਘ ਜੀ ਇਹ ਆਪਣੀ ਛਾਪੇਮਾਰੀ ਅਤੇ ਲੋਕਾਂ ਦੀ ਫੜੋ ਫੜਾਈ ਜਿਹੜੀ ਆ ਉਹ ਜਾਰੀ ਰੱਖੀ ਹੋਈ ਆ। ਇਸ ਵਾਰ ਜਿਹੜੇ ਬਹੁਤੇ ਕ੍ਰਿਮੀਨਲੀ ਕਨਵਿਕਟਡ ਜਿਹੜੇ ਲੋਕ ਆ ਉਹਨਾਂ ਨੂੰ ਫੜਿਆ ਸੀ, ਪਰ ਬਹੁਤ ਵਾਰੀ ਇੱਦਾਂ ਵੀ ਹੁੰਦਾ ਹਰਜੋਤ ਸਿੰਘ ਜੀ ਵੀ ਜਿਨ੍ਹਾਂ ਉੱਤੇ ਕ੍ਰਿਮੀਨਲ ਕਨਵਿਕਸ਼ਨ ਨਹੀਂ ਵੀ ਹੁੰਦੀ, ਜਿਹੜਾ ਤੁਰਿਆ ਜਾਂਦਾ ਵੀ ਇਹਨਾਂ ਦੇ ਹੱਥ ਫਿਰ ਜਿਹੜਾ ਆ ਜਾਂਦਾ ਆ ਉਸ ਨੂੰ ਵੀ ਫਿਰ ਬੱਸ ਭਰ ਕੇ ਜਿਹੜਾ ਆ ਉਹ ਲੈ ਹੀ ਜਾਂਦੇ ਨੇ ਜੀ। ਅਤੇ ਜਿਸ ਤਰ੍ਹਾਂ ਆਪਾਂ ਕੱਲ੍ਹ ਦੱਸਿਆ ਸੀ ਇਮੀਗ੍ਰੇਸ਼ਨ ਦੇ ਬਾਰੇ ਵੀ ਕਿਸ ਤਰ੍ਹਾਂ ਜਿਹੜੀ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਇੱਕ ਨਵਾਂ ਪ੍ਰਪੋਜ਼ਲ ਲੈ ਕੇ ਆ ਰਹੀ ਆ ਵੀ ਜੇ ਕਿਸੇ ਤਰ੍ਹਾਂ ਦਾ ਤੁਸੀਂ ਪਬਲਿਕ ਬੈਨੀਫਿਟ ਤਾਂ ਫੂਡ ਸਟੈਂਪ ਜਾਂ ਕੈਸ਼ ਤਾਂ ਨਹੀਂ ਲੈ ਰਹੇ, ਫਿਰ ਤੁਹਾਨੂੰ ਜਿਹੜਾ ਗ੍ਰੀਨ ਕਾਰਡ ਨਹੀਂ ਦੇਵਾਂਗੇ, ਪਲੱਸ ਗ੍ਰੀਨ ਕਾਰਡ ਰਿਨਿਊ ਨਹੀਂ ਕਰਾਂਗੇ ਜਾਂ ਸਿਟੀਜ਼ਨ ਨਹੀਂ ਦੇਵਾਂਗੇ। ਅਤੇ ਅੱਜ ਇੱਕ ਨਵੀਂ ਖਬਰ ਹੋਰ ਆ ਗਈ ਆ ਜਿਹੜੀ ਕ੍ਰਿਸਟੀਜਨ ਨੈਲਸਨ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਆ ਉਹ ਫਰਾਈਡੇ ਨੂੰ ਇਹ ਸਾਈਨ ਕਰਨ ਜਾ ਰਹੇ ਹੈਗੇ ਆ, ਅਤੇ ਉਹਦੇ ਵਿੱਚ ਕਹਿੰਦੇ ਵੀ ਤੁਹਾਡਾ ਜਿਹੜਾ ਆ ਕ੍ਰੈਡਿਟ ਸਕੋਰ ਵੀ ਉਹ ਚੈੱਕ ਕਰਨਗੇ ਜਦੋਂ ਤੁਹਾਨੂੰ ਇਮੀਗ੍ਰੇਸ਼ਨ ਸਟੇਟਸ ਦੇਣਾ ਆ। ਤੇ ਕਿਤੇ ਤੁਹਾਡਾ ਵੀ ਲੋ ਕ੍ਰੈਡਿਟ ਸਕੋਰ ਤਾਂ ਨਹੀਂ ਹੈਗਾ, ਫਾਈਨੈਂਸ਼ੀਅਲ ਲਾਇਬਿਲਟੀ ਤੁਹਾਡੇ 'ਤੇ ਕਿੰਨੀ ਕੁ ਹੈਗੀ ਆ, ਮੋਰਗੇਜ ਕਿੰਨੀ ਕੁ ਹੈਗੀ ਆ, ਮੈਡੀਕਲ ਕੰਡੀਸ਼ਨ ਤੁਹਾਡੀ ਕਿੱਦਾਂ ਦੀ ਆ, ਵੀ ਉਹ ਬਹੁਤ ਜ਼ਿਆਦਾ ਐਕਸਪੈਂਸਿਵ ਤਾਂ ਨਹੀਂ ਹੋਊਗੀ, ਤੁਹਾਡੇ ਉੱਤੇ ਬਹੁਤ ਜ਼ਿਆਦਾ ਡਿਪੈਂਡੈਂਟ ਤਾਂ ਨਹੀਂ ਹੈਗੇ, ਲਾਰਜ ਨੰਬਰ ਆਫ ਡਿਪੈਂਡੈਂਟਸ। ਅਤੇ ਕਹਿੰਦੇ ਵੀ ਨੋਟ ਬੀਇੰਗ ਫਲੂਐਂਟ ਇਨ ਇੰਗਲਿਸ਼, ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਉਹ ਵੀ ਵਿੱਚ ਇਨਕਲੂਡ ਕੀਤਾ ਜਾਊਗਾ। ਇਹ ਜਿਹੜੀ ਇਨਫੋਰਮੇਸ਼ਨ ਆ ਰਹੀ ਆ ਇਹ ਇੱਕ ਰਹਿਣ ਨਾਮ ਜੋ ਕਿ ਕਹਿੰਦੇ ਆ ਅਸਿਸਟੈਂਟ ਡਾਇਰੈਕਟਰ ਹੈਗੇ ਆ ਐਂਟਰਪ੍ਰੀਨਿਓਰਸ਼ਿਪ ਜਿਹੜੇ ਆ ਓਬਾਮਾ ਵਾਈਟ ਹਾਊਸ 'ਚ ਉਹਨਾਂ ਨੇ ਇਹ ਦੱਸਿਆ ਹੈਗਾ ਆ। ਸੋ ਇਹ ਬਹੁਤ ਜ਼ਿਆਦਾ ਜਿਹੜਾ ਇਹ ਫੈਕਟਰ ਜਿਹੜਾ ਮੈਨੂੰ ਲੱਗਦਾ ਆ ਵੀ ਇਹ ਇਹਨੂੰ ਫਰਕ ਕਰੂਗਾ। ਅਤੇ ਇਹ ਕਹਿੰਦੇ H-1B ਵੀਜ਼ਾ ਜਿਹੜੇ ਸਕਿੱਲ ਵਰਕਰ ਆ ਉਹਨਾਂ ਦੇ ਉੱਤੇ ਅਤੇ ਸਟੂਡੈਂਟਸ ਨੂੰ ਜਿਹੜੇ ਹਾਇਰ ਕਰਦੇ ਆ ਕੰਪਨੀਆਂ ਉਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਚੇਂਜਸ ਆ ਰਹੀਆਂ। ਆਪਾਂ ਤੁਹਾਨੂੰ ਦੱਸਿਆ ਸੀ ਵੀ ਤੁਹਾਨੂੰ ਅਪਡੇਟ ਵੀ ਕਰਦੇ ਰਹਾਂਗੇ, ਪਰ ਰੈਡੀਕਲ ਚੇਂਜਸ ਕਹਿੰਦੇ ਇਮੀਗ੍ਰੇਸ਼ਨ ਦੇ ਵਿੱਚ ਆ ਰਹੀਆਂ ਹੈਗੀਆਂ। ਬਿਲਕੁਲ, ਇਹ ਬੇਸਿਕਲੀ ਫਾਈਨੈਂਸ਼ੀਅਲ ਸਟੇਟਸ ਜਿਹੜਾ ਉਹ ਬੰਦੇ ਦਾ ਚੈੱਕ ਕਰਨ ਦੇ ਲਈ ਵੀ ਕਿਹੜਾ ਬੰਦੇ ਨੂੰ ਅਮਰੀਕਾ ਦੇ ਵਿੱਚ ਰੱਖਣਾ ਆ ਵੀ ਉਹ ਅਮਰੀਕਾ ਦੇ ਉੱਤੇ ਭਾਰ ਨਾ ਹੋਵੇ, ਅਤੇ ਜਾਂ ਫਿਰ ਉਹ ਬਹੁਤਾ ਭਾਰ ਜਿਹੜਾ ਅਮਰੀਕਾ ਦੇ ਸਿਰ ਲੈ ਕੇ ਉਹ ਨਾ ਆਵੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹਰਜੋਤ ਸਿੰਘ ਜੀ ਇਹ ਵੀ ਜਿਹੜਾ ਕਈ ਚੀਜ਼ਾਂ ਦੇ ਵਿੱਚ ਐਡ ਕੀਤਾ ਜਾ ਸਕਦਾ ਆ। ਇਸੇ ਖਬਰ ਦੇ ਵਿੱਚ ਦੱਸਦੇ ਨੇ ਵੀ ਜਿਹੜੇ ਪਬਲਿਕ ਬੈਨੀਫਿਟਸ ਜਿਨ੍ਹਾਂ ਨੇ ਲੈਣੇ ਨੇ ਉਹਨਾਂ ਨੂੰ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਜਿਹੜੀ ਆ ਉਹਦੇ ਪ੍ਰੂਫ ਸ਼ੋ ਕਰਨੇ ਪੈਣਗੇ, ਟੂ ਸਰਟਨ ਜਿਹੜੀਆਂ ਮੈਡੀਕਲ ਕੰਡੀਸ਼ਨਸ ਜਿਹੜੀਆਂ ਹੋਣ ਅਤੇ ਜਿਹੜੀਆਂ ਕ੍ਰੈਡਿਟ ਹਿਸਟਰੀਜ਼ ਅਤੇ ਕ੍ਰੈਡਿਟ ਸਕੋਰ ਜਿਹੜਾ ਉਹ ਸਾਰਾ ਕੁਛ ਉਹ ਚੈੱਕ ਕੀਤਾ ਜਾਊਗਾ। ਸੋ ਬਿਲਕੁਲ, ਜਿਸ ਤਰ੍ਹਾਂ ਜਿੱਦਾਂ ਹੁਣ ਤੁਸੀਂ ਕਈ ਵਾਰੀ ਇਮੀਗ੍ਰੇਸ਼ਨ ਅਪਲਾਈ ਕਰਦੇ ਆ, ਹਸਬੈਂਡ ਵਾਈਫ ਕਰਦੇ ਹੈਗੇ ਪਰਮਾਨੈਂਟ, ਤੁਸੀਂ ਵੀ ਦੇਖਿਆ ਵੀ ਕਿਸ ਤਰ੍ਹਾਂ ਉਹ ਤੁਹਾਨੂੰ ਪੁੱਛਦੇ ਆ ਜਦੋਂ ਤੁਸੀਂ ਰਿਨਿਊ ਕਰਦੇ ਆ ਤੁਹਾਡਾ ਜਿਹੜਾ ਗ੍ਰੀਨ ਕਾਰਡ ਜਾਂ ਤੁਹਾਡੀ ਫਸਟ ਇੰਟਰਵਿਊ ਹੁੰਦੀ ਆ ਵੀ ਤੁਹਾਡੀ ਇਕੱਠਿਆਂ ਦੀ ਇੰਸ਼ੋਰੈਂਸ ਹੋਣੀ ਚਾਹੀਦੀ ਆ, ਆਟੋ ਇੰਸ਼ੋਰੈਂਸ ਉਹਦਾ ਪਰੂਫ ਚਾਹੀਦਾ, ਜੇ ਲਾਈਫ ਇੰਸ਼ੋਰੈਂਸ ਆ ਉਹਦਾ ਡਿਪੈਂਡੈਂਟ ਚਾਹੀਦਾ, ਬੈਂਕ ਅਕਾਊਂਟ ਇਕੱਠੇ ਆ। ਸੋ ਉੱਦਾਂ ਹੀ ਉਹ ਤੁਹਾਡੀ ਫਾਈਨੈਂਸ਼ੀਅਲ ਜਿਹੜਾ ਸਟੇਟਸ ਆ ਉਹ ਵੀ ਦੇਖੂਗੇ, ਹੈਲਥ ਇੰਸ਼ੋਰੈਂਸ ਤੁਸੀਂ ਕਿਹੜੀ ਲਈਓ, ਪ੍ਰਾਈਵੇਟ ਲਈਓ ਆ ਜਾਂ ਗੌਰਮੈਂਟ ਦੇ ਜਵਾਈ ਬਣੇ ਹੋ ਆ। ਸੋ ਇਸ
ਸਾਰੇ ਜਿਹੜੇ ਆ ਨਾ ਇਸ਼ੂਜ਼ ਇਹ ਇਨਕਲੂਡ ਕੀਤੇ ਗਏ ਆ। ਜਿਹੜਾ ਫਾਈਨੈਂਸ਼ੀਅਲੀ ਆ ਇਹ ਪਹਿਲੀ ਵਾਰੀ ਕੀਤਾ ਗਿਆ, ਅਤੇ ਫਲੂਐਂਟ ਇੰਗਲਿਸ਼ ਵਾਲਾ ਇਹ ਤਾਂ ਆਪਣੀ ਕਮਿਊਨਿਟੀ ਨੂੰ ਬਹੁਤ ਜ਼ਿਆਦਾ ਫਿਰ ਹਿੱਟ ਕਰੂਗਾ ਜੇ ਉਹਨਾਂ ਨੇ ਇਹ ਇਨਕਲੂਡ ਕੀਤਾ ਵੀ ਜੇ ਤੁਸੀਂ ਸਹੀ ਤਰ੍ਹਾਂ ਨਾਲ ਇੰਗਲਿਸ਼ ਬੋਲ ਸਕਦੇ ਆ ਜਾਂ ਨਹੀਂ ਬੋਲ ਸਕਦੇ। ਸੋ ਇਹ ਇੱਕ ਵਾਰੀ ਫੇਰ ਸਰੋਤਿਆਂ ਨੂੰ ਦੱਸਦੇ ਜਾਈਏ ਵੀ ਇਹ ਫਾਈਨਲ ਨਹੀਂ ਹੋਇਆ, ਇਹ ਪ੍ਰਪੋਜ਼ਲ ਹੈਗਾ ਆ। ਮੋਸਟ ਪ੍ਰੋਬਬਲੀ ਕਹਿੰਦੇ ਵੀ ਕੱਲ੍ਹ ਨੂੰ ਜਿਹੜੀ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਹੈਗੇ ਆ ਸੈਕਟਰੀ, ਉਹ ਇਸ ਨੂੰ ਸਾਈਨ ਕਰਨ ਜਾ ਰਹੇ ਹੈਗੇ ਆ। ਉਹ ਤੋਂ ਬਾਅਦ ਫਿਰ 2 ਮਹੀਨੇ 60 ਡੇਜ਼ ਹੁੰਦੇ ਆ ਪਬਲਿਕ ਕਮੈਂਟਸ ਦੇ ਲਈ, ਜਿਹਦੇ ਵਿੱਚ ਵੀ ਅਪਡੇਟ ਹੋਣੀ ਹੈ ਜਾਂ ਨਹੀਂ ਹੋਣੀ, ਤਾਂ ਫਿਰ ਨੈਕਸਟ ਈਅਰ ਜਾ ਕੇ ਫਿਰ ਇਹ ਲਾਗੂ ਹੋ ਸਕਦਾ ਹੈਗਾ ਆ। ਅਤੇ ਇਨਕਮ ਵੀ ਰਾਜਕਨਵੀਰ ਸਿੰਘ ਜੀ ਉਹਦੇ 'ਚ ਉਹਨਾਂ ਨੇ ਇਨਕਲੂਡ ਕੀਤੀ ਆ ਭਈ ਜਿਹੜੀ ਫੈਮਿਲੀ ਆਫ 5 ਆ ਉਹਦੀ 73,000 ਤੋਂ ਵੱਧ ਜਿਹੜੀ ਆ ਇਨਕਮ ਹੋਣੀ ਚਾਹੀਦੀ ਆ। 5 ਜਣਿਆਂ ਦੀ ਇਨਕਮ $73,000 ਤੋਂ ਵੱਧ ਹੋਣੀ ਚਾਹੀਦੀ। ਜੇ ਘੱਟ ਹੋਈ ਫਿਰ ਉਹ ਕਹੂਗੇ ਵੀ ਨਹੀਂ ਤੁਸੀਂ ਤੁਸੀਂ ਤਾਂ ਫਾਈਨੈਂਸ਼ਲੀ ਸਟੇਬਲ ਹੀ ਨਹੀਂ ਹੈਗੇ, ਇਸ ਕਰਕੇ ਅਸੀਂ ਤੁਹਾਨੂੰ ਇਮੀਗ੍ਰੇਸ਼ਨ ਨਹੀਂ ਦੇ ਸਕਦੇ ਹੈਗੇ, ਅਤੇ ਵਾਪਸ ਤੁਸੀਂ ਆਪਣੇ ਮੁਲਕ ਦੇ ਵਿੱਚ ਜਾਓ। ਸੋ ਇਹ ਬਹੁਤ ਸਾਰੀਆਂ ਚੇਂਜਸ ਆ ਰਹੀਆਂ। ਕਈ ਲੋਕ ਸੋਚਦੇ ਹੋਊਗੇ ਵੀ ਲਓ ਜੀ ਇਹ ਪਤਾ ਨਹੀਂ ਟਰੰਪ ਨੇ ਕੀ ਕਰਤਾ ਵੀ ਇਹ ਨਵੇਂ ਰੂਲ ਲਾਤੇ। ਵੀ ਇਸ ਟਾਈਮ ਵੀ ਵਰਲਡ ਦੇ ਵਿੱਚ ਰਾਜਕਨਵੀਰ ਸਿੰਘ ਜੀ ਕਈ ਮੁਲਕ ਇੱਦਾਂ ਦੇ ਆ ਜਿੱਥੇ ਆਲਰੇਡੀ ਉਹ ਤੁਹਾਡੇ ਜਿਹੜੀ ਕ੍ਰੈਡਿਟ ਰਿਪੋਰਟ ਤੁਹਾਡੀ ਫਾਈਨੈਂਸ਼ੀਅਲ ਚੈੱਕ ਕਰਦੇ ਆ। ਉਹਨਾਂ 'ਚ ਆਸਟਰੀਆ ਵਰਗਾ ਇੱਕ ਮੁਲਕ ਹੈਗਾ ਆ, ਜਦੋਂ ਤੁਹਾਡੀ ਇਮੀਗ੍ਰੇਸ਼ਨ ਤੁਸੀਂ ਰਿਨਿਊ ਕਰਨੀ ਆ ਉਹ ਤੁਹਾਡਾ ਚੈੱਕ ਕਰਦੇ ਆ ਵੀ ਤੁਸੀਂ ਬੈਂਕਰਪਸੀ ਤਾਂ ਨਹੀਂ ਕਦੇ ਫਾਈਲ ਕੀਤੀ, ਤੁਹਾਡੇ 'ਤੇ ਕਿੰਨਾ ਕੁ ਲੋਨ ਆ, ਪੇਮੈਂਟ ਹਿਸਟਰੀ ਤੁਹਾਡੀ ਕੀ ਆ, ਕਦੇ ਲੇਟ ਪੇਮੈਂਟਾਂ ਤਾਂ ਨਹੀਂ ਦਿੰਦੇ ਹੈਗੇ। ਸੋ ਇੱਦਾਂ ਦੀਆਂ ਸਾਰੀਆਂ, ਅਤੇ ਉੱਥੇ ਦੇਖੋ ਭਈ ਉਹ ਫਿਰ ਉਹ ਟੈਸਟ ਪਾਸ ਕਰਾਉਂਦੇ ਆ ਜੇ ਤੁਸੀਂ ਪਰਮਾਨੈਂਟ ਹੋਣਾ ਹੈ ਵੀ ਹਾਂ ਤੁਹਾਡੇ ਕਲਾਸਾਂ ਲੈ ਕੇ ਤੁਸੀਂ ਜਿਹੜਾ ਉਹ ਟੈਸਟ ਪਾਸ ਕਰਕੇ ਉਹਦਾ ਪਰੂਫ ਦੇਣਾ ਪੈਂਦਾ ਹੈਗਾ। ਸੋ ਜੇ ਇੱਥੇ ਇੰਗਲਿਸ਼ ਦਾ ਵੀ ਫਲੂਐਂਟ ਵਾਲਾ ਆਉਂਦਾ ਤਾਂ ਇਹ ਬਹੁਤ ਜ਼ਿਆਦਾ ਅਸਰ ਹੋਣਾ। ਇੱਕ ਵਾਰੀ ਫਿਰ ਆਪਾਂ ਉਹੀ ਜਿੱਦਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਸਰੋਤਿਆਂ ਨੂੰ ਵੀ ਵੱਧ ਤੋਂ ਵੱਧ ਜਿਹੜੇ ਆ ਸਿਟੀਜ਼ਨ ਬਣੋ। ਜੀ ਬਿਲਕੁਲ, ਜਿਹੜੇ ਜਿਹੜੇ ਐਲੀਜੀਬਲ ਹੈਗੇ ਨੇ ਕਰੋ। ਬਾਕੀ ਦੇਖੋ ਜਦੋਂ ਇਹ ਰੂਲ ਜਦੋਂ ਬਣੂਗਾ, ਅਜੇ ਇਹ ਪ੍ਰਪੋਜ਼ਡ ਰੂਲ ਹੈਗਾ ਆ, ਜਿੱਦਣ ਸਾਈਨ ਕਰਨਗੇ ਉਸ ਤੋਂ ਬਾਅਦ ਦੇ ਵਿੱਚ ਫਿਰ 60 ਦਿਨ ਦਾ ਜਿਹੜਾ ਪਬਲਿਕ ਕਮੈਂਟ ਪੀਰੀਅਡ ਵੀ ਹੋਊਗਾ। ਇਹ ਦੇਖਣ ਵਾਲੀ ਗੱਲ ਹੋਊਗੀ ਵੀ ਕਿਹੜੇ ਲੋਕ ਇਸ ਦੇ ਹੱਕ 'ਚ ਆਉਂਦੇ ਆ, ਕਿਹੜੇ ਕਿੰਨੇ ਲੋਕ ਇਸ ਦੇ ਅਗੇਂਸਟ ਹੋਣਗੇ। ਸੋ ਸਾਰੀਆਂ ਚੀਜ਼ਾਂ ਨੂੰ ਕੰਸਿਡਰ ਕਰਦੇ ਹੋਏ ਕਿਹੜੀਆਂ ਚੀਜ਼ਾਂ ਇਸ ਦੇ ਵਿੱਚੋਂ ਕੱਢਣਗੇ, ਕਿਹੜੀਆਂ ਚੀਜ਼ਾਂ ਉਹ ਰੱਖਣਗੇ, ਉਹ ਫਿਰ ਉਹ ਕਮੈਂਟ ਪੀਰੀਅਡ ਤੋਂ ਬਾਅਦ ਦੇ ਵਿੱਚ ਜਿਹੜਾ ਆ ਉਹ ਪੱਕਿਆਂ ਜਿਹੜਾ ਉਹ ਦੱਸਿਆ ਜਾਊਗਾ। ਪਰ ਇਹ ਆ ਵੀ ਕਾਫੀ ਵੱਡੇ ਜਿਹੜੇ ਚੇਂਜਸ, ਖਾਸ ਕਰਕੇ ਦੇਖੋ ਇਹਦੇ ਵਿੱਚ ਦੇਖੋ ਹੁਣ ਅਨਡਾਕੂਮੈਂਟਡ ਦਾ ਕੋਈ ਇਸ ਦੇ ਵਿੱਚ ਲੈਣਾ ਦੇਣਾ ਨਹੀਂ ਆ। ਇਹਦੇ ਵਿੱਚ ਡਾਇਰੈਕਟਲੀ ਜਿਹੜੇ ਲੀਗਲ ਇਮੀਗ੍ਰੈਂਟ ਜਿਹੜੇ ਇੱਥੇ ਆਏ ਹੋਏ ਨੇ ਉਹਨਾਂ ਦੇ ਉੱਤੇ ਡਾਇਰੈਕਟ ਅਸਰ ਹੈਗਾ ਆ। ਸੋ ਇਹ ਜਿਹੜੀ ਇਨਵਿਜ਼ੀਬਲ ਵਾਲ ਦੀ ਜਿਹੜੀ ਗੱਲ ਆਪਾਂ ਜਿਹੜੀ ਅਕਸਰ ਹੁਣ ਸੁਣਨ ਨੂੰ ਮਿਲ ਰਹੀ ਹੈ, ਇੱਕ ਤਾਂ ਜਿਹੜੀ ਸਦਰਨ ਬਾਰਡਰ 'ਤੇ ਮੈਕਸੀਕੋ ਦੇ ਨਾਲ ਕੰਧ ਜਿਹੜੀ ਬਣਾਉਣੀ ਆ ਉਹ ਆ, ਅਤੇ ਇੱਕ ਜਿਹੜੀ ਇਹ ਜਿਹੜੀ ਲੀਗਲ ਮਾਈਗ੍ਰੇਸ਼ਨ ਆ ਉਸ ਦੇ ਉੱਤੇ ਉਹਦੇ ਖਿਲਾਫ ਜਿਹੜੀ ਇੱਕ ਕੰਧ ਜਿਹੜੀ ਖੜੀ ਇਹ ਕੀਤੀ ਜਾ ਰਹੀ ਆ। ਇਹ ਡੈਫੀਨੇਟਲੀ ਇਸੇ ਪ੍ਰਸ਼ਾਸਨ ਦੇ ਅਧੀਨ ਜਿਹੜਾ ਹੈ ਸਾਰਾ ਕੁਛ ਉਹ ਚੱਲ ਰਿਹਾ ਹੈ। ਸੋ ਨੋ ਮੈਟਰ ਵਟ, ਇਹ ਜਿਹੜਾ ਆਉਣ ਵਾਲੇ ਸਮੇਂ 'ਚ USA ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਆ ਉਹ ਬਹੁਤ ਸਖ਼ਤ ਹੋਣ ਜਾ ਰਹੀ ਆ। ਜਿਸ ਤਰ੍ਹਾਂ ਆਪਾਂ ਇਹ ਦੱਸਿਆ ਰਾਜਕਨਵੀਰ ਸਿੰਘ ਜੀ, ਇਕੱਲਾ ਕਹਿੰਦੇ ਵੀ ਇਹ ਗ੍ਰੀਨ ਕਾਰਡ ਦੇ ਐਪਲੀਕੈਂਟਸ ਨੂੰ ਨਹੀਂ, ਕਹਿੰਦੇ ਵੀ ਐਨੀ ਕਾਇੰਡ ਆਫ ਵੀਜ਼ਾ ਜਿਹੜਾ ਹੈਗਾ ਆ, ਐਨੀ ਵੀਜ਼ਾ ਐਪਲੀਕੈਂਟ ਮੋਰ ਔਰ ਲੈਸ, ਕਹਿੰਦੇ ਵੀ ਜਿੱਦਾਂ ਟੈਂਪਰੇਰੀ ਵਰਕ ਵੀਜ਼ਾ ਵਾਲੇ ਵੀ, ਜਿੱਦਾਂ ਜਿਸ ਤਰ੍ਹਾਂ H-1 ਵੀਜ਼ਾ ਵਾਲੇ ਹੈਗੇ ਆ, ਅਤੇ ਐਨੀ ਇੰਪਲੋਇਰ ਦੈਟ ਵਾਂਟਸ ਟੂ ਹਾਇਰ ਇੰਟਰਨੈਸ਼ਨਲ ਸਟੂਡੈਂਟਸ ਵੀ, ਉਹਨਾਂ ਵੱਲ ਵੀ ਇਹ ਬਹੁਤ ਧਿਆਨ ਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਲੋ ਕ੍ਰੈਡਿਟ ਸਕੋਰ, ਫਾਈਨੈਂਸ਼ੀਅਲ ਲਾਇਬਿਲਟੀ, ਮੋਰਗੇਜ, ਸਾਰਾ ਕੁਛ ਫਲੂਐਂਟ ਇਨ ਇੰਗਲਿਸ਼, ਇਹ ਸਾਰਾ ਕੁਛ ਜਿਹੜਾ ਗਿਣਿਆ ਜਾਏਗਾ। ਜੀ ਜੀ ਬਿਲਕੁਲ। ਸੋ ਬੇਸਿਕਲੀ ਇਹ ਅਮੈਰੀਕਾ ਅਨਵੈਲਕਮਿੰਗ ਜਿਹੜਾ ਆ ਉਹ ਬਣਦੀਆਂ ਜਿਹੜੀਆਂ ਪੂਰੀਆਂ ਕੋਸ਼ਿਸ਼ਾਂ ਕਰ ਰਿਹਾ ਵੀ ਕੋਈ ਵੀ ਬੰਦਾ ਜਿਹੜਾ ਇੱਥੇ ਉਹ ਹੋਰ ਨਵਾਂ ਆ ਕੇ ਇੱਕ ਹਿਸਾਬ ਦੇ ਨਾਲ ਉਹ ਸੈੱਟ ਨਾ ਹੋਵੇ। ਲੈਂਡ ਆਫ ਦਾ ਇਮੀਗ੍ਰੈਂਟਸ ਜਿਹੜੀ ਆ ਉਹਦਾ ਉੱਤੇ ਜਿਹੜਾ ਹੁਣ ਸਵਾਲ ਆ ਉਹ ਖੜ੍ਹੇ ਹੋਣਗੇ। ਬਹੁਤ ਸਾਰੇ ਲੋਕ ਇਸ ਦੇ ਇਹ ਜਿਹੜੀਆਂ ਇੰਨੀਆਂ ਸਖ਼ਤ ਪੋਲਿਸੀਜ਼ ਆ ਉਸ ਦੇ ਖਿਲਾਫ਼ ਵੀ ਨੇ, ਪਰ ਕਈ ਜਿਹੜੇ ਲੋਕ ਆ ਉਹ ਇਸ ਦੇ ਹੱਕ ਦੇ ਵਿੱਚ ਵੀ ਨੇ। ਕਿਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗ ਰਿਹਾ ਵੀ ਜਿਹੜੇ ਅਮੈਰੀਕਾ ਦੇ ਰੀਸੋਰਸਿਸ ਆ ਉਹ ਘੱਟ ਰਹੇ ਨੇ, ਕਿਉਂਕਿ ਜਿਉਂ ਜਿਉਂ ਆਬਾਦੀ ਦੇ ਵਿੱਚ ਜਾਂ ਮਾਈਗ੍ਰੇਸ਼ਨ ਦੇ ਕਰਕੇ ਜਿਹੜਾ ਵਾਧਾ ਇੱਥੇ ਹੋ ਰਿਹਾ ਹੈਗਾ। ਵੈਸੇ ਤਾਂ ਇਹ ਹੁਣ ਚਾਹੀਦਾ ਹੈ ਹਰਜੋਤ ਸਿੰਘ ਜੀ ਵੀ ਸਾਰੇ ਮੁਲਕਾਂ ਨੂੰ ਆਤਮ ਨਿਰਭਰ ਜਿਹੜਾ ਆ, ਜਿਸ ਤਰ੍ਹਾਂ ਪ੍ਰੈਜ਼ੀਡੈਂਟ ਟਰੰਪ ਨੇ ਕੱਲ੍ਹ ਕਿਹਾ ਤਾਂ ਹੈਗਾ, ਪਰ ਬੰਬ ਤਾਂ ਸਿੱਟੀ ਜਾਂਦੇ ਚੌ ਚਫੇਰੇ ਅਤੇ ਫਿਰ ਉੱਥੇ ਆਤਮ ਨਿਰਭਰ ਕੀ ਹੋਣਾ। ਰਫਿਊਜੀ ਤਾਂ ਉੱਧਰੋਂ ਹੀ ਜਿਹੜੇ ਆ ਉਹ ਲੋਕ ਆ ਰਹੇ ਨੇ, ਕਿਤੇ ਕਰਪਸ਼ਨ ਨੇ ਜਿਹੜਾ ਲੋਕਾਂ ਦਾ ਉਹ ਖੂਨ ਜਿਹੜਾ ਚੂਸਿਆ ਹੋਇਆ। ਸੋ ਬੰਦਾ ਹਰ
ਕਿ ਜਾਣਾ, ਨਵੀਂ ਜਿਹੜੀ ਆ ਉਹ ਆਪਣੀ ਉਹ ਇੱਛਾ ਲੈ ਕੇ ਅਤੇ ਨਵੀਂ ਜਗ੍ਹਾ ਦੇ ਉੱਤੇ ਵਧੀਆ ਜਿਹੜੇ ਤਰੀਕੇ ਦੇ ਨਾਲ ਰਹਿਣ ਦਾ ਰਹਿਣ ਬਸੇਰਾ ਬਣਾਉਣ ਦੀ ਕੋਸ਼ਿਸ਼ ਤਾਂ ਕਰਦਾ ਆ, ਪਰ ਅਫਸੋਸ ਵੀ ਇਹ ਹਰ ਇੱਕ ਚੀਜ਼ ਦੀ ਹਰ ਇੱਕ ਜਾਣੇ ਦੀ ਹਰ ਇੱਕ ਚੀਜ਼ ਜਿਹੜੀ ਆ ਉਹ ਨਹੀਂ ਜਿਹੜੀ ਮਨਜ਼ੂਰ ਹੋ ਸਕਦੀ। ਸੋ ਬਿਲਕੁਲ ਕਲੀਅਰ ਕੱਟ ਜੇ ਗੱਲ ਦੱਸਦੇ ਜਾਈਏ, ਕਹਿੰਦੇ ਵੀ ਜਿਹੜੀ ਫੈਡਰੇਸ਼ਨ ਫੋਰ ਅਮੈਰੀਕਨ ਇਮੀਗ੍ਰੇਸ਼ਨ ਰਿਫੋਰਮ ਆ, ਜੋ ਕਿ ਕਹਿੰਦੀ ਆ ਵੀ ਇਮੀਗ੍ਰੇਸ਼ਨ ਲੈਵਲ ਜਿਹੜਾ ਆ ਯੂ ਐੱਸ ਏ ਦੇ ਵਿੱਚ ਸਾਨੂੰ ਘਟਾਉਣਾ ਚਾਹੀਦਾ ਆ, ਉਹ ਇਸ ਪ੍ਰਪੋਜ਼ਲ ਨੂੰ ਕਹਿੰਦੇ ਆ ਵੀ ਇਹ ਪ੍ਰਪੋਜ਼ਲ ਠੀਕ ਪ੍ਰਪੋਜ਼ਲ ਆ, ਕਿਉਂਕਿ ਇਹ ਪ੍ਰਪੋਜ਼ਲ ਮੈਰਿਟ ਬੇਸਡ ਇਮੀਗ੍ਰੇਸ਼ਨ ਵੱਲ ਜਾ ਰਿਹਾ, ਨਾ ਕਿ ਫੈਮਿਲੀ ਟਾਈਜ਼ ਵੱਲ। ਸੋ ਮੈਰਿਟ ਬੇਸਡ ਇਮੀਗ੍ਰੇਸ਼ਨ 'ਤੇ ਤੁਹਾਡੀ ਐਜੂਕੇਸ਼ਨ 'ਤੇ, ਇੰਗਲਿਸ਼ ਬੋਲਣ 'ਤੇ, ਜੋਬਸ 'ਤੇ ਸਾਰਾ ਕੁਛ ਡਿਪੈਂਡ ਕਰੂਗਾ, ਨਾ ਕਿ ਜਿਸ ਤਰ੍ਹਾਂ ਪਰਿਵਾਰਾਂ ਨੂੰ ਅੱਗੇ ਤੁਸੀਂ ਬੁਲਾ ਸਕਦੇ ਹੈਗੇ, ਭੈਣਾਂ ਭਰਾਵਾਂ ਨੂੰ, ਪੇਰੈਂਟਸ ਨੂੰ। ਜੀ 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 ਅਤੇ ਹਰਜੋਤ ਸਿੰਘ ਜੀ, ਸਮਾਂ ਵੀ ਆਪਣੇ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਆ ਉਹ ਸਮਾਪਤੀ ਵੱਲ ਜਿਹੜਾ ਵੱਧ ਰਿਹਾ ਆ, ਅਤੇ ਇੱਕ ਵਾਰੀ ਫਿਰ ਆਪਾਂ ਨਾਲ ਹੀ ਆਪਣੇ ਸਰੋਤਿਆਂ ਨੂੰ ਦੁਬਾਰਾ ਜਿਹੜਾ ਦੱਸ ਜਾਈਏ ਵੀ ਵੋਟਰ ਰਜਿਸਟ੍ਰੇਸ਼ਨ ਦੇ ਦਿਨ ਜਿਹੜੇ ਆ ਉਹ ਚੱਲ ਰਹੇ ਨੇ, ਵੋਟ ਆਪਣੀ ਜਿਹੜੀ ਉਹ ਪਲੀਜ਼ ਰਜਿਸਟਰ ਕਰੋ। ਸਭ ਤੋਂ ਸੌਖਾ ਤਰੀਕਾ ਆ ਜਿਹੜਾ SOS ਕਰਕੇ ਜਿਹੜਾ ਸੈਕਟਰੀ ਆਫ ਸਟੇਟ ਦਾ ਜਿਹੜਾ ਵੈਬਸਾਈਟ ਹੁੰਦਾ ਆ, ਅੱਜ ਕੱਲ੍ਹ ਔਨਲਾਈਨ ਵੀ ਵੋਟ ਤੁਸੀਂ ਰਜਿਸਟਰ ਜਿਹੜੀ ਬੜੀ ਈਜ਼ੀਲੀ ਜਿਹੜੀ ਉਹ ਕਰ ਸਕਦੇ ਹੋ, ਅਤੇ 22 ਅਕਤੂਬਰ ਅਖੀਰਲੀ ਦਿਨ ਹੈਗਾ ਆ ਵੋਟ ਰਜਿਸਟਰ ਕਰਨ ਦੇ ਲਈ। ਜਿਹੜੇ ਜਿਹੜੇ ਵੀ ਲੋਕ ਸਿਟੀਜਨ ਬਣ ਚੁੱਕੇ ਨੇ, ਜਿਹਨਾਂ ਨੇ ਅਜੇ ਤੱਕ ਆਪਣੇ ਆਪ ਨੂੰ ਵੋਟ ਰਜਿਸਟਰ ਕਰਨ ਦੇ ਲਈ ਨਹੀਂ ਜਿਹੜਾ ਆ ਉਹ ਕੀਤਾ, ਸੋ ਪਲੀਜ਼ ਆਪਣੀ ਵੋਟ ਰਜਿਸਟਰ ਕਰੋ। ਅਤੇ ਆ ਰਹੀਆਂ 6 ਨਵੰਬਰ ਦੀਆਂ ਇਲੈਕਸ਼ਨਸ ਜਿਹੜੀਆਂ ਆ ਉਸ ਦੇ ਵਿੱਚ ਜਿਹੜਾ ਆ ਉਹ ਹਿੱਸਾ ਲਓ। ਮਿਡ ਟਰਮ ਇਲੈਕਸ਼ਨਸ ਆ ਰਹੀਆਂ ਨੇ ਇਸ ਵਾਰ, ਕਾਫੀ ਇੱਦਾਂ ਲੱਗ ਰਿਹਾ ਹਰਜੋਤ ਸਿੰਘ ਜੀ ਵੀ ਕੜਾ ਮੁਕਾਬਲਾ ਮਿਡ ਟਰਮ ਇਲੈਕਸ਼ਨਸ ਦੇ ਵਿੱਚ ਦੇਖਿਆ ਜਾ ਸਕਦਾ ਆ, ਕਿਉਂਕਿ ਜਿੰਨੇ ਵਾਦ ਵਿਵਾਦ ਜਿਹੜੇ ਉਹ ਰਹੇ ਨੇ ਜਿਹੜੇ ਇਸ ਮੌਜੂਦਾ ਪ੍ਰਸ਼ਾਸਨ ਦੇ ਕਾਰਜਕਾਲ ਦੇ ਵਿੱਚ, ਜਿਹੜੇ ਓਪੋਜੀਸ਼ਨ ਪਾਰਟੀ ਵਾਲੇ ਆ ਉਸ ਨੂੰ ਉਭਾਰਨਗੇ, ਅਤੇ ਜਿਹੜੇ ਜਿਹੜੇ ਐਸਟਨ ਰਿਪਬਲਿਕਨ ਪਾਰਟੀ ਵਾਲੇ ਆ ਉਹ ਕਹਿਣਗੇ ਵੀ ਸਾਡੀ ਇਕਨੋਮਿਕ ਗਰੋਥ, ਬਾਰਡਰ ਸਿਕਿਉਰਿਟੀ ਸੇਫ ਆ, ਲਾਅ ਇਨਫੋਰਸਮੈਂਟ ਦੇ ਅਸੀਂ ਹੱਕ ਦੇ ਵਿੱਚ ਹਾਂ, ਉਹ ਸਾਰਾ ਕੁਛ ਜਿਹੜਾ ਆ ਉਹ ਉਹਨਾਂ ਨੇ ਮੁੱਦੇ ਲੈ ਕੇ ਆਉਣੇ ਆ। ਸੋ ਕਾਫੀ ਇੰਪੋਰਟੈਂਟ ਅਹਿਮ ਜਿਹੜੀਆਂ ਇਹ ਇਲੈਕਸ਼ਨਸ ਨੇ, ਸੋ 22 ਅਕਤੂਬਰ ਤੋਂ ਪਹਿਲਾਂ ਇਹ ਮੈਂ ਕੈਲੀਫੋਰਨੀਆ ਦੀ ਤਰੀਕ ਜਿਹੜੀ ਦੱਸ ਰਿਹਾ ਹਾਂ, ਸੋ ਹੋ ਸਕਦਾ ਆ ਵੀ ਦੂਜੀਆਂ ਸਟੇਟਸ ਦੇ ਵਿੱਚ ਜਿਹੜਾ ਆ ਵੱਖੋ ਵੱਖਰੀਆਂ ਤਰੀਕ ਜਿਹੜੀਆਂ ਹੋਣ ਰਜਿਸਟ੍ਰੇਸ਼ਨ ਕਰਨ ਦੀਆਂ। ਸੋ ਡੈਫੀਨੇਟਲੀ ਜਿਹੜੀ ਜ਼ਰੂਰ ਵੋਟ ਆਪਣੀ ਰਜਿਸਟਰ ਕਰੋ 22 ਅਕਤੂਬਰ ਤੋਂ ਪਹਿਲਾਂ। ਜਿਹੜੇ ਸਿਟੀਜਨ ਨਹੀਂ ਬਣੇ ਸਿਟੀਜਨਸ਼ਿਪ ਦੇ ਲਈ ਐਲੀਜੀਬਲ ਨੇ, ਪਲੀਜ਼ ਆਪਣੇ ਨੈਚੁਰਲਾਈਜੇਸ਼ਨ ਦੇ ਜਿਹੜੇ ਫਾਰਮ ਆ ਉਹ ਭਰੋ ਚੰਗੀ ਤਰ੍ਹਾਂ, ਭਰ ਕੇ 2-4 ਵਾਰੀ ਚੈੱਕ ਕਰਕੇ ਫਿਰ ਉਹ ਆਪਣਾ ਫੋਰਮ ਨੂੰ ਅਪਲਾਈ ਤੁਸੀਂ ਕਰੋ ਤਾਂ ਜੋ ਤੁਸੀਂ ਸਿਟੀਜਨ ਬਣੋ, ਅਤੇ ਜਿੱਦਣ ਸਹੁੰ ਚੱਕਣੀ ਆ ਉਦੋਂ ਨਾਲ ਦੇ ਨਾਲ ਹੀ ਜਿਹੜਾ ਹਰਜੋਤ ਸਿੰਘ ਜੀ ਵੋਟ ਵੀ ਜਿਹੜੀ ਉਹ ਰਜਿਸਟਰ ਕਰੋ। ਬਿਲਕੁਲ, ਅਤੇ ਇੱਕ ਖਬਰ ਜਾਂਦੇ ਜਾਂਦੇ ਕਰਦੇ ਸਾਂਝੀ ਕਰਦੇ ਜਾਈਏ। ਰਾਜਗਨਵੀਰ ਸਿੰਘ ਜੀ, ਰਜਿੰਦਰ ਸਿੰਘ ਨਾਮ ਦੇ ਜਿਹੜੇ ਟੈਕਸੀ ਡਰਾਈਵਰ ਆ ਲਾਸ ਵੈਗਸ ਦੇ ਵਿੱਚ, ਇਹਨਾਂ ਨੂੰ ਫਰਵਰੀ ਦੇ ਵਿੱਚ ਉਹ ਆਪਣੇ ਇੱਕ ਟੈਕਸੀ ਸਟੈਂਡ 'ਤੇ ਖੜ੍ਹੇ ਸੀ ਜਦੋਂ ਇੱਕ 30 ਸਾਲਾਂ ਦਾ ਜਿਹੜਾ ਇੱਕ ਗੋਰੇ ਮੂਲ ਦਾ ਬੰਦਾ ਸੀ ਸ਼ੈਲਡਨ ਵਿਲੀਅਮਸ, ਉਸਨੇ ਇਹਨਾਂ ਨੂੰ ਅਟੈਕ ਕਰ ਦਿੱਤਾ ਅਤੇ ਇਹਨਾਂ ਦੇ ਕੁੱਟਮਾਰ ਕੀਤੀ, ਅੱਖ ਵੀ ਸੱਜ ਗਈ, ਸੱਟਾਂ ਵੀ ਲੱਗੀਆਂ, ਉਹਨਾਂ ਦੀ ਦਸਤਾਰ ਵੀ ਉਤਾਰ ਦਿੱਤੀ। ਦੱਸਦੇ ਜਾਈਏ ਸਰੋਤਿਆਂ ਨੂੰ, ਇਹ ਰਜਿੰਦਰ ਸਿੰਘ ਪਹਿਲਾਂ ਹੇਵਰਡ ਕੈਲੀਫੋਰਨੀਆ 'ਚ ਰਹਿੰਦੇ ਸੀ ਅਤੇ ਅੱਜ ਕੱਲ੍ਹ ਲਾਸ ਵੈਗਸ ਦੇ ਵਿੱਚ ਟੈਕਸੀ ਚਲਾ ਰਹੇ ਆ, ਅਤੇ ਉਸ ਟਾਈਮ 'ਤੇ ਉਹਨਾਂ ਦੀ ਸਾਡੇ ਵੀ ਪੰਜਾਬੀ ਰੇਡੀਓ USA 'ਤੇ ਕਾਲ ਆਈ ਸੀ, ਅਤੇ ਮੈਂ ਖੁਦ ਉਹਨਾਂ ਦਾ ਜਿਹੜਾ ਕੰਟੈਕਟ ਆ ਸਿੱਖ ਕੋਲੀਸ਼ਨ ਵਾਲਿਆਂ ਨਾਲ ਕਰਾਇਆ ਸੀ, ਅਤੇ ਸਿੱਖ ਕੋਲੀਸ਼ਨ ਨੇ ਉਹਨਾਂ ਦਾ ਅੱਜ ਜਿਹੜਾ ਕੇਸ ਲੜਿਆ ਸੀ ਉਹਦੇ ਉੱਤੇ ਜਿਹੜੀ ਹੁਣ ਜੱਜ ਨੇ ਜਿਹੜੀ ਆ ਡਿਸੀਜਨ ਦਿੱਤਾ ਆ, ਉਸ ਸ਼ੈਲਡਨ ਵਿਲੀਅਮ ਜਿਹੜਾ 30 ਸਾਲਾਂ ਦਾ ਗੋਰੇ ਮੂਲ ਦਾ ਬੰਦਾ ਸੀ ਜਿਸ ਨੇ ਇਸ ਨੂੰ ਸਿਰਫ ਸਿੱਖ ਹੋਣ ਕਰਕੇ ਕੁੱਟਿਆ ਸੀ, ਉਹਨੂੰ ਜਿਹੜੀ ਆ 3 ਸਾਲਾਂ ਦੀ ਪ੍ਰੋਬੇਸ਼ਨ ਅਤੇ ਵਿਦ ਸਸਪੈਂਡਡ ਸੈਂਟੈਂਸ ਆਫ 364 ਦਿਨਾਂ ਦੀ ਜੇਲ੍ਹ ਦੇ ਵਿੱਚ, ਅਤੇ ਇਨ ਅਡੀਸ਼ਨ ਟੂ ਸਬਸਟੈਂਸ ਅਬਿਊਜ਼ ਅਵੈਲੂਏਸ਼ਨ, ਉਹ ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਡਰੱਗ ਵਗੈਰਾ ਤਾਂ ਨਹੀਂ ਖਾਂਦਾ, ਐਂਗਰ ਮੈਨੇਜਮੈਂਟ ਦੀਆਂ ਕਲਾਸਾਂ, ਅਤੇ ਉਹਨੂੰ ਕਰਫਿਊ ਅਤੇ ਨੋ ਕੋਂਟੈਕਟ ਵਿਦ ਦਾ ਵਿਕਟਮ ਜਿਹੜਾ ਆ ਇਹ ਚਾਰਜਸ ਉਹਦੇ ਉੱਤੇ ਲਾਏ ਹੈਗੇ ਆ। ਸੋ 63 ਸਾਲਾਂ ਦਾ ਜਿਹੜਾ ਰਜਿੰਦਰ ਸਿੰਘ ਆ ਉਹ ਕਹਿੰਦਾ ਵੀ ਮੇਰੇ ਨਾਲ ਬਹੁਤ ਧੱਕਾ ਹੋਇਆ ਸੀ, ਅਤੇ ਉਸਨੇ ਜਿਹੜਾ ਸਿੱਖ ਕੋਲੀਸ਼ਨ ਆ ਉਹਨਾਂ ਦਾ ਧੰਨਵਾਦ ਵੀ ਕੀਤਾ ਹੈਗਾ। ਸਿੱਖ ਕੋਲੀਸ਼ਨ ਦੇ ਲੀਗਲ ਡਾਇਰੈਕਟਰ ਜਿਹੜੇ ਆ ਅੰਮ੍ਰਿਤ ਕੌਰ ਜਿਹੜਾ ਆ ਉਹਨਾਂ ਨੇ ਇਹ ਕੇਸ ਫਾਈਟ ਕੀਤਾ ਸੀ, ਹੁਣ ਤੱਕ ਕਹਿੰਦੇ ਵੀ 200 ਤੋਂ ਵੱਧ ਜਿਹੜੇ ਆ ਸਿੱਖ ਕੋਲੀਸ਼ਨ ਵਾਲੇ ਜਿਹੜੇ ਆ ਇਹ ਵਲੰਟੀਅਰ ਬੇਸਿਸ 'ਤੇ ਇਹ ਕੇਸ ਲੜ ਚੁੱਕੇ ਆ, ਖਾਸ ਕਰਕੇ ਜਿਹੜੇ ਹੇਟ ਕ੍ਰਾਈਮ ਵਾਲੇ ਆ। ਜੀ, ਅਤੇ ਹਰਜੋਤ ਸਿੰਘ ਜੀ, ਸਮਾਂ ਆਪਣੇ ਅੱਜ ਦੇ ਪ੍ਰੋਗਰਾਮ ਦਾ ਸਮਾਪਤ, ਮਿਲਾਂਗੇ ਅਗਲੀ ਵਾਰ, ਉਦੋਂ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਸਤਿਕਾਰ ਸਨੇਹ ਜੀ, ਸਤਿ ਸ਼੍ਰੀ ਅਕਾਲ, ਜਿਉਂਦੇ ਵਾਸਤੇ ਰਹੋ, ਹੱਸਦੇ ਖੇਲਦੇ ਰਹੋ, ਸੁਣਦੇ ਰਹੋ ਪੰਜਾਬੀ ਰੇਡੀਓ USA।
ਭਾਈ ਰੈਡੀ ਰਹੀ 7 ਅਕਤੂਬਰ ਨੂੰ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਅਕੈਡਮੀ ਸੈਕਰਾਮੈਂਟੋ ਵੱਲੋਂ ਗੁਰੂ ਘਰ ਬ੍ਰੈਡਸ਼ਾਹ ਸੈਕਰਾਮੈਂਟੋ ਦੀਆਂ ਗਰਾਊਂਡਾਂ ਵਿੱਚ ਇੰਟਰਨੈਸ਼ਨਲ ਕਬੱਡੀ ਕੱਪ ਕਰਵਾਇਆ ਜਾ ਰਿਹਾ ਆ। ਜਾਣਾ ਜ਼ਰੂਰ ਆ, ਐਵੇਂ ਨਾ ਬਹਾਨਾ ਮਾਰੀ ਜਾਈ। ਓ ਭਾਈ ਤੂੰ ਟੈਨਸ਼ਨ ਨਾ ਲੈ, ਆਪਾਂ ਜ਼ਰੂਰ ਚੱਲਾਂਗੇ।